जस टीवी देख रहे हो तुसी, मैं के पी सिंह टू द पॉइंट वे तुहाडा स्वागत करता। बेअदबी के मुद्दे ते पंजाब दी सियासत विच वड्डा उल्टफेर होया सी पिछले चोणां दे विच। इस बार फिर बेअदबी का मुद्दा एक बार मुड़ गरमा रहा क्योंकि इंसाफ मिलिया नहीं। इंसाफ लैन दे लई कोर्ट कचहरियां दे चक्कर लगाए जा रहे हैं। सिख जथेबंदियां एक बार फिर मोर्चा खोलण दी तैयारी विच है, सड़कां ते आ रही इस कोरोना काल के दौरान भी। पर सवाल यह हैगा कि बेअदबी की जिहड़ी सियासत होई सी उस सियासत ने जो सत्ता पलटन तो बाद हुण तक कीता की हैगा, उस सत्ता धिर ते वी सवाल है कि है। पुरानी सरकार ते सवाल सी, मौजूदा सरकार ते सवाल है। असीं को सवाल पुछांगे बेअदबी दा इंसाफ बाकी की कर रही है खाती ते खाकी। वड्डा सवाल इको पूछा जाएगा इस डिबेट में, वड्डा सवाल यह पूछा जाएगा कि बरगाड़ी बेअदबी के मसले पर 2022 की भी सियासी स्क्रिप्ट लिखी जाएगी। इस सवाल पर चर्चा करांगे। पैनल साडा मौजूद हैगा, इन्हां तुहाडा तारुफ करा रहा, बलजीत सिंह दादूवाल मतवाजी जथेदार ने ते कार्यकारी प्रधान ने हरियाणा कमेटी दे, ते ए इस मसले पर बड़ी बेबाकी ना बोलते हैं। तो जदों मोर्चे खोले गए थे उन्होंने मोर्चों के भी इन्हें शमूलीत रही है, इस करके दादूवाल साहब और सद्या। खालसा जी बहुत स्वागत है सर तुहाडा। धन्यवाद जी, तुहानू ते सारे श्रोतियां नू वाहिगुरु जी का खालसा वाहिगुरु जी की फतेह। जी तुहाडी फतेह कबूल है जी, दादूवाल जी थोड़े दर्शकों तक भी पहुंची है। शशिकांत साबका डी जी पी ने, शशिकांत हरी जिहड़े लोक कमिश्नर बने आ उन्हां विच वी जांदे रहे आ, ते शशिकांत जी का जिक्र है जिहड़ा जदों ए डी जी पी इंटैलीजेंस से हुंदे सी उदों भी हुंदा रहा। इन्हां मामलों लैके शशिकांत हमेशा संजीदगी दिखाउंदे रहे आ, पर हुण जिहड़ी सियासत इस ते पारू हो गई है उस दे विचारे शशिकांत जी किते अपने जिहड़ी संजीदगी है उस तो किते पासे तां नहीं हो रहे। कि इह सवाल शशिकांत नाल समझण दी कोशिश करांगे, नाले भी सवाल समझण दी कोशिश करांगे, संजीदगी जिहड़ी सियासत कहिंदी सीगी उह सिर्फ वोट बैंक लई है जां उहनां वेच कोई संजीदगी बची है, शशिकांत नाल समझण दी कोशिश करांगे। शशिकांत जी सर तुहाडा वी बहुत स्वागत है सर। दादूवाल जी पहला सवाल तुहानूं करना चाहुंदा, दादूवाल जी कानूनी पक्ष कुछ होर कहिंदा ते जिहड़ा कौम दा भावनात्मक पक्ष है कुछ होर कहिंदा। दादूवाल साहब मेरा सवाल सीधा हैगा, इस पूरे मामले दे विच हुण कोई नवा मोर्चा लाउणा पऊगा जां जिवें पहले मोर्चे फेल हो गए हुण कोई नवा मोर्चा लग नहीं सकता? देखो पहली गल तो के पी एस जी सिंह जी तुहानू मैं बेनती करनी चाहुंदा हां कि तुसी पहला लफ्ज वरत्या कि दादूवाल इस मसले ते बेबाकी नाल बोलदे आ, जिहड़ा बोलना वह गल होर हुंदी आ, वर्क करना होर हुंदा है। दादूवाल ने केवल बोलिया नहीं है, वर्क किया 1997 तो डेरा सरसा दे पखंडवाद दे खिलाफ। इस दे दौरान मैनू बहुत बार जेलां च जाना पिया, मुकदमे झलने पे, नुकसान झलना पिया, बहुत सारी तबाही हुई जिहड़ी उह डेरे सरसे दे खिलाफ, क्योंकि जिहड़ी सियासी लोग सियासी पार्टियां सी सरकारां सी उहदी मदद ते आउंदियां सीगियां। मैं उहदे पखंडवाद दे खिलाफ मोर्चा खोलिया सीगा धर्म प्रचार दे राही, पर जिहड़ा प्रकाश सिंह बादल परिवार है उहनां दी सरकार उहदे पक्ष विच आ गई सी। 1998 दे विच मेरी पहली गिरफ्तारी कर ली सी डेरे सरसे दे खिलाफ, कीर्तन दरबार ते अमृत संचार ते पाबंदी ला के पिंड कोट फत्ता जिला बठिंडा ते तलवंडी साबो तख दमदमा साहब थाने दे विच मैनू बंद कर दिता सीगा। पहली गल तां इह आ कि मैं बेबाकी नाल बोलदा नहीं, मैं वर्क कीता, मिशन बना के डेरे सरसे दे पखंडवाद तक ते जिन्ना चिर उस नूं ठीक है। दादूवाल साहब मैं तुहाडे मोर्चें दा वी जिक्र कीता, मैं तुहाडे मोर्चें दा वी जिक्र कीता दादूवाल साहब। दूसरा जिहड़ा तुसी हुण मोर्चे दी गल कीती है, तुसी इह लफ्ज नहीं वरत सकदे, मीडिया दे वीरां नूं थोड़ा जिहा संयम रखना पऊगा। इह मोर्चा फेल नहीं होया, इह मोर्चे दी बदौलत है। बरगाड़ी इंसाफ मोर्चा जिहड़ा 6.5 महीने लगातार चलिया, दादूवाल साहब दादूवाल साहब दी बदौलत है। दादूवाल साहब सर तुसी बड़े सन्मानित हो कौम दे लई, तुहाडी तुहाडा बड़ा सन्मान कीता जांदा दादूवाल साहब। मैं उस मोर्चे दे विच खुद गया सीगा, उत्थे तुसी वी सीगे दादूवाल साहब, उत्थे तुसी सारयां ने दावा कीता सीगा उस तंबू दे विच फैसला होगा। सर मैं तो सर इस करके सवाल तुहानू कर रहा, वो तंबू कित्थे है सर जिथे फैसला होना सी? देखो केपीएस गिल जी फैसले होए है, इहदे विच कोई दो रावां नहीं। तुसी मोर्चे दी बदौलत ही ਜਿਹੜੇ ਬੇਅਦਬੀ ਦੇ ਦੋਸ਼ੀ ਸੀਗੇ ਉਹ ਫੜੇ ਗਏ ਸੀ ਉਸ ਵੇਲੇ, ਪਰ ਸੀਬੀਆਈ ਕੋਲੇ ਕੇਸ ਹੋਣ ਕਰਕੇ ਉਹਨਾਂ ਦੀ ਗ੍ਰਿਫਤਾਰੀ ਉਸ ਕੇਸ ਵਿੱਚ ਨਹੀਂ ਸੀ ਪੈ ਸਕੀ। ਜਦੋਂ ਹੁਣ ਸੀਬੀਆਈ ਤੋਂ ਕੇਸ ਪੰਜਾਬ ਸਰਕਾਰ ਨੇ ਵਾਪਸ ਲਿਆ
ਤਾਂ ਫਿਰ ਦੁਬਾਰਾ ਜਿਹੜੀ ਸਿੱਟ ਹੈ ਉਹ ਫ੍ਰੀ ਹੈਂਡ ਕੀਤੀ ਹੈ ਤੇ ਉਹਨਾਂ ਨੇ ਉਹਨਾਂ ਦੀ ਗ੍ਰਿਫਤਾਰੀ ਬੇਅਦਬੀ ਕੇਸ ਵਿੱਚ ਪਾਈ ਹੈ। ਨੰਬਰ 2, ਜਿਹੜੀ ਅਣਪਛਾਤੀ ਪੁਲਿਸ ਸੀ ਉਹ ਬੇਅਦਬੀ ਇਨਸਾਫ ਮੋਰਚੇ ਦੇ ਕਰਕੇ ਹੀ ਉਹਨਾਂ ਦੀ ਪਛਾਣ ਹੋਈ, 22 ਨੇਮ ਉਹਨਾਂ ਤੇ ਮੁਕਦਮੇ ਦਰਜ ਹੋਏ। ਬਰਗਾੜੀ ਦਾ ਇਨਸਾਫ ਮੋਰਚਾ ਹੀ ਸੀ ਕਿ ਉਹ ਸ਼ਹੀਦਾਂ ਦੇ ਪਰਿਵਾਰਾਂ ਨੂੰ ਕਰੋੜਾਂ ਰੁਪਈਆਂ ਦਾ ਮੁਆਵਜ਼ਾ ਮਿਲਿਆ, ਸਰਕਾਰੀ ਨੌਕਰੀਆਂ ਮਿਲੀਆਂ ਔਰ ਜਿਹੜੇ ਜ਼ਖਮੀ ਹੋਏ ਸੀਗੇ ਉਹਨਾਂ ਨੂੰ ਮੁਆਵਜ਼ਾ ਮਿਲਿਆ। ਇਹ ਬਰਗਾੜੀ ਦੇ ਮੋਰਚੇ ਕਰਕੇ ਸੀ ਜਿਹੜਾ ਫੈਸਲਾ, ਬਰਗਾੜੀ ਦਾ ਮੋਰਚਾ, ਉਹਦੀਆਂ ਪ੍ਰਾਪਤੀਆਂ ਬਹੁਤ ਜ਼ਿਆਦਾ ਹੋਈਆਂ ਨੇ, ਪਰ ਜਿਹੜਾ ਉਹਦਾ ਡਿਸੀਜਨ ਸੀ, ਦਾਵਾ ਤੁਸੀਂ ਮੇਰਾ ਨਾ ਕਹੋ, ਮੈਂ ਕਦੇ ਉਹਦਾ ਦਾਵਾ ਨਹੀਂ ਸੀ ਕੀਤਾ, ਦਾਵਾ ਜਥੇਦਾਰ ਮੰਡ ਸਾਹਿਬ ਜਿਹੜੇ ਮੋਰਚਾ ਡਿਕਟੇਟਰ ਸੀਗੇ ਉਹਨਾਂ ਨੇ ਕੀਤਾ ਸੀ ਕਿ ਇਹ ਮੇਰਾ ਮੋਰਚਾ ਤੇ ਮੈਂ ਜਿੱਤ ਕੇ ਲਾਇਆ। ਉਹਨਾਂ ਨੇ ਆਖਰੀ ਫੈਸਲਾ ਜਿਹੜਾ ਡਿਸੀਜਨ ਆ ਉਹ ਲਿਆ ਸਾਨੂੰ ਭਰੋਸੇ ਚ ਲਏ ਬਿਨਾਂ ਤੇ ਜਥੇਬੰਦੀਆਂ ਨੂੰ ਭਰੋਸੇ ਚ ਲਏ ਬਿਨਾਂ। ਇਸ ਕਰਕੇ ਅਸੀਂ ਉਸ ਦਿਨ ਤੋਂ ਲੈ ਕੇ ਅੱਜ ਤੱਕ ਉਹਨਾਂ ਦੇ ਕਿਸੇ ਪ੍ਰੋਗਰਾਮ ਦਾ ਹਿੱਸਾ ਨਹੀਂ ਹੈ। ਮੋਰਚਾ ਫੇਲ ਨਹੀਂ ਹੋਇਆ, ਮੋਰਚੇ ਲੱਗਦੇ ਆ ਕਈ ਵਾਰ ਜਦੋਂ ਸਰ ਦੁਬਾਰਾ ਵੀ ਲਾਉਣਾ ਹੁਣ ਮੰਗੀ ਹੈ ਦਾਦਵਾਲ ਸਾਹਿਬ, ਰਿਵਾਲਵਰ ਦੁਬਾਰਾ ਵੀ ਲਾਉਣਾ ਮੋਰਚਾ ਹੁਣ? ਮੋਰਚਾ ਚੱਲ ਰਿਹਾ ਜੀ ਗਿਆ ਆਪਣਾ KPS ਸਿੰਘ ਜੀ, ਜਿਹੜਾ ਮੋਰਚਾ ਜ਼ਰੂਰੀ ਨਹੀਂ ਹੁੰਦਾ ਕਿਸੇ ਜਗ੍ਹਾ ਬੈਠ ਕੇ ਮੋਰਚਾ ਚੱਲਦਾ, ਇਨਸਾਫ਼ ਦੀ ਲੜਾਈ ਚੱਲ ਰਹੀ ਹੈ। ਬਰਗਾੜੀ ਦੇ ਵਿੱਚ ਉਹਨਾਂ ਦੇ ਪੁਤਲੇ ਸਾੜੇ ਗਏ ਸਰਕਾਰ ਦੇ, ਮਲਕੇ ਦੇ ਵਿੱਚ ਬੇਅਦਬੀ ਦੇ ਦੋਸ਼ੀ ਫੜੇ ਗਏ ਤਾਂ ਸ਼ੁਕਰਾਨਾ ਸਮਾਗਮ ਹੋਇਆ। ਰੋਜ਼ਾਨਾ ਹੀ ਜਿਹੜਾ ਬਰਗਾੜੀ ਬੇਅਦਬੀ ਦੇ ਇਨਸਾਫ਼ ਵਾਸਤੇ ਪਹਿਲਾਂ ਬਾਦਲ ਸਰਕਾਰ ਤੇ ਹੁਣ ਕੈਪਟਨ ਸਰਕਾਰ ਸੰਘਰਸ਼ ਜਿਹੜਾ ਉਹ ਜਾਰੀ ਹੈ ਬਦਲਵੇਂ ਰੂਪਾਂ ਚ। ਜ਼ਰੂਰੀ ਨਹੀਂ ਹੁੰਦਾ ਕਿ ਕੋਈ ਰੋਸ ਮੁਜ਼ਾਹਰਾ ਹੋਵੇ ਜਾਂ ਕੋਈ ਧਰਨਾ ਲੱਗੇ ਵੀ ਤਾਂ ਹੀ ਜਿਹੜਾ ਹੈਗਾ ਮੋਰਚਾ ਹੁੰਦਾ, ਬਦਲਵੇਂ ਰੂਪਾਂ ਚ ਸੰਘਰਸ਼ ਜਾਰੀ ਹੈ। ਠੀਕ ਹੈ, ਮੈਂ ਵਾਪਸ ਆਊਂਗਾ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ ਜੀ ਸਰ। ਇਹਨਾਂ ਨੇ ਬਰਗਾੜੀ ਮੋਰਚੇ ਦੀਆਂ ਪ੍ਰਾਪਤੀਆਂ ਗਿਣਾਈਆਂ ਤੇ ਨਾਲ ਇਹ ਵੀ ਕਿਹਾ ਕਿ 1997-98 ਤੋਂ ਇਹ ਲੱਗੇ ਹੋਏ ਆ। ਮੇਰਾ ਸਵਾਲ ਹੈ ਸਤਿ ਸ਼੍ਰੀ ਅਕਾਲ ਜੀ, ਡੇਰੇ ਦਾ ਕਨੈਕਸ਼ਨ ਕੱਢਿਆ ਜਾਂਦਾ ਹਰ ਜਗ੍ਹਾ ਤੇ, ਇਹਨਾਂ ਨੇ ਵੀ ਡੇਰੇ ਦੇ ਖਿਲਾਫ ਬੋਲਿਆ, ਹੁਣ ਵੀ ਬੋਲਿਆ, ਇਹ ਕਹਿੰਦੇ ਡੇਰੇ ਦੇ ਖਿਲਾਫ ਮੈਂ ਹੀ ਮੁਹਿੰਮ ਸ਼ੁਰੂ ਕੀਤੀ ਸੀ। ਸਤਿ ਸ਼੍ਰੀ ਅਕਾਲ ਜੀ, ਡੇਰੇ ਦਾ ਕਨੈਕਸ਼ਨ ਕੋਰਟ ਵਿੱਚ ਜਾ ਕੇ ਢੇਰ ਕੇ ਹੋ ਜਾਂਦਾ, ਹੁਣ ਪੰਜਾਂ ਨੂੰ ਹੋਰ ਨੂੰ ਜਮਾਨਤ ਮਿਲ ਗਈ ਹੈ। ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਦੋ ਗੱਲਾਂ ਹੁੰਦੀਆਂ ਨੇ ਕਿਸੇ ਵੀ ਸੋਸਾਇਟੀ ਦੇ ਵਿੱਚ, ਸਟੇਟ ਦੇ ਵਿੱਚ। ਸਾਡੇ ਗੁਰੂ ਸਾਹਿਬਾਨ ਨੇ ਵੀ ਕਿਹਾ ਹੈਗਾ, ਇੱਕ ਹੈਗਾ ਧਾਰਮਿਕ ਸਾਈਡ, ਇੱਕ ਹੈਗੀ ਹੈ ਦੂਜੀ ਰਾਜਨੀਤਿਕ ਸਾਈਡ, ਜਿੱਥੇ ਕਦੇ ਨਾ ਦਿੱਤਾ ਸ੍ਰੀ ਗੁਰੂ ਸਾਹਿਬ ਨੇ ਮੀੜੀ ਪੀੜੀ ਵਗੈਰਾ ਦਾ। ਅਨਫੋਰਚੁਨੇਟਲੀ ਹੁਣ ਹਾਲਾਤ ਇਹ ਆ ਗਏ ਹੈਗੇ ਨੇ ਕਿ ਕਦੇ ਪੋਲੀਟਿਕਸ ਜਿਹੜੀ ਹੈਗੀ ਹੈ ਉਹ ਧਰਮ ਦੇ ਉੱਤੇ ਨੇ ਹਾਵੀ ਹੋ ਗਈ ਹੈਗੀ ਹੈ ਕਿ ਜਿਹੜੇ ਧਾਰਮਿਕ ਸੰਸਥਾਨ ਹੈਗੇ ਨੇ, ਧਾਰਮਿਕ ਗੱਲਾਂ ਹੈਗੀਆਂ ਨੇ, ਉਹਨਾਂ ਨੂੰ ਪੂਰਾ ਇੰਡੀਪੈਂਡੈਂਟਲੀ ਫੰਕਸ਼ਨ ਵੀ ਨਹੀਂ ਕਰਨ ਦੇ ਦੀਆਂ। ਹਰ ਚੀਜ਼ ਇਲੈਕਸ਼ਨ ਦੇ ਦੌਰਾਨ ਹੀ ਘੁੰਮਦੀਆਂ ਹੈਗੀਆਂ ਨੇ। ਤੁਸੀਂ ਗੱਲ ਕੀਤੀ ਡੇਰੇ ਦੀ, ਡੇਰੇ ਦੀ ਗੱਲ ਕਰੋ ਤੇ ਹਰ ਪੋਲੀਟੀਕਲ ਬੰਦਾ, ਹਰ ਪੋਲੀਟੀਕਲ, ਚਾਹੇ ਇੰਡੀਵਿਜੁਅਲ ਕੈਪੈਸਿਟੀ ਦੇ ਵਿੱਚ ਜਾਂ ਆਪਣੇ ਪਾਰਟੀ ਦਾ ਨੁਮਾਇੰਦਾ ਹੁੰਦੇ ਹੋਏ, ਉੱਥੇ ਜਾਂਦਾ ਸੀ ਅਤੇ ਹਰ ਸਟੇਜ ਤੇ ਇੱਕ ਪਾਸੋਂ ਜਾਂ ਦੂਜੇ ਪਾਸੋਂ ਡੇਰੇ ਦੀ ਲਗਾਤਾਰ ਮਦਦ ਹੋਈ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਵਾਪਸ ਆਊਂਗਾ ਤੁਹਾਡੇ ਕੋਲ ਸਰ, ਵਾਪਸ ਆਊਂਗਾ। ਇੱਕ ਛੋਟਾ ਜਿਹਾ ਬ੍ਰੇਕ ਲਵਾਂਗੇ, ਸ਼ਸ਼ੀ ਕਾਂਤ ਰਾਣਾ ਨਾਲ ਦੁਬਾਰਾ ਅਸੀਂ ਕੋਸ਼ਿਸ਼ ਕਰਾਂਗੇ ਰਾਬਤਾ ਕਰਨ ਦੀ। ਪਰ ਸਵਾਲ ਇਹ ਹੈਗਾ, ਜਿਹੜਾ ਕਨੈਕਸ਼ਨ ਟੁੱਟਦਾ ਪਿਆ ਇਹ ਡੇਰੇ ਦਾ ਕਨੈਕਸ਼ਨ ਵੀ ਜਾ ਕੇ ਕੋਰਟ ਵਿੱਚ ਢੇਰ ਹੋ ਜਾਂਦਾ, ਸਾਡਾ ਸਵਾਲ ਇਹੀ ਹੈ। ਬ੍ਰੇਕ ਵੱਲ ਵਾਪਸ ਆ ਕੇ ਫਿਰ ਪੁੱਛਾਂਗੇ ਬੇਅਦਬੀ ਇਨਸਾਫ਼ ਬਾਕੀ ਕਿਉਂ ਹੈ ਅਤੇ ਕੀ ਕਰ ਰਹੀ ਹੈ ਖਾਦੀ ਅਤੇ ਖਾਕੀ। ਸਾਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਬਰਗਾੜੀ ਬੇਅਦਬੀ ਦੇ ਮਸਲੇ 'ਤੇ 2022 ਦੀ ਵੀ ਸਿਆਸੀ ਸਕ੍ਰਿਪਟ ਲਿਖੀ ਜਾਵੇਗੀ, ਇਸ ਸਵਾਲ 'ਤੇ ਹੀ ਚਰਚਾ ਕਰ ਰਹੇ ਹਾਂ। ਦੋ ਖਾਸ ਮਹਿਮਾਨ ਸਾਡਾ ਮੌਜੂਦ ਹੈਗੇ ਆ, ਸਿਆਸਤਦਾਨ ਨੂੰ ਅਸੀਂ ਸੱਦਿਆ ਨੀਗਾ, ਜੇ ਸਿਆਸਤਦਾਨ ਨੂੰ ਸਾਧੇ ਤਾਂ ਸ਼ਾਇਦ ਉਹਨਾਂ ਤੋਂ ਕੋਈ ਸਵਾਲ ਅਸੀਂ ਲਾਈਨ ਨਾ ਪਾਉਂਦੇ ਕਿਉਂਕਿ ਉਹਨਾਂ ਨੇ ਸਿਰਫ ਰੋਲਾ ਹੀ ਪਾਉਣਾ ਸੀਗਾ। ਸਤਿ ਸ਼੍ਰੀ ਅਕਾਲ ਜੀ, ਡੇਰੇ ਦੇ ਕਨੈਕਸ਼ਨ ਦਾ ਤੁਸੀਂ ਜ਼ਿਕਰ ਕਰ ਰਹੇ ਸੀਗੇ, ਮੈਂ ਜੇ ਮਹਿੰਦਰਪਾਲ ਬਿੱਟੂ ਦਾ ਜ਼ਿਕਰ ਕਰਾਂ, ਜੇਲ੍ਹ 'ਚ ਮਰਡਰ, ਜੇ ਇਹਨਾਂ ਸੱਤਾਂ ਦਾ ਜ਼ਿਕਰ ਕਰਾਂ ਜਿਹੜੇ ਹੁਣ ਇਹਨਾਂ ਨੇ ਫੜੇ ਸੀਗੇ, ਦੋਵਾਂ ਨੂੰ ਪੇਸ਼ਗੀ ਜ਼ਮਾਨਤ ਪਹਿਲਾਂ ਹੀ ਸੀ, ਪੰਜਾਂ ਨੂੰ ਹੋਰ ਮਿਲ ਗਈ। ਸਤਿ ਸ਼੍ਰੀ ਅਕਾਲ ਜੀ, ਹੁਣ ਤੁਸੀਂ ਆਪਣੀ ਗੱਲ ਰੱਖ ਸਕਦੇ ਹੋ। ਮੈਂ ਬੇਨਤੀ ਉਹੀ ਕਰ ਰਿਹਾ ਜਿਹੜੀ ਪਹਿਲੇ ਕੀਤੀ ਸੀ ਕਿ ਇੱਥੇ ਪੰਜਾਬ ਦੇ ਵਿੱਚ ਅਨਫੋਰਚੁਨੇਟਲੀ ਜਿਹੜੀ ਰਾਜਨੀਤੀ ਹੈਗੀ ਹੈ, ਪੋਲੀਟਿਕਸ ਦੇ ਨੇ ਹਾਵੀ, ਧਰਮ ਦੇ ਉੱਤੇ ਨੇ ਹਾਵੀ ਹੋ ਗਈ ਹੈਗੀ ਹੈ ਕਿ ਹਰ ਸਟੇਜ 'ਤੇ, ਜਿਸ ਤਰ੍ਹਾਂ ਮੈਂ ਬੇਨਤੀ ਕੀਤੀ ਇਹਦੇ ਪਹਿਲੇ ਵੀ, ਹਰ ਪੋਲੀਟੀਕਲ ਪਾਰਟੀ ਆਪਣੇ ਨਿੱਜੀ ਤੌਰ 'ਤੇ ਜਾਂ ਆਪਣੇ ਨੁਮਾਇੰਦਿਆਂ ਰਾਹੀਂ ਜਾਂ ਇੰਡੀਵਿਜੁਅਲੀ ਜਾ ਕਰਕੇ ਡੇਰੇ ਦੇ ਕੋਲ ਜਾਂਦੀ ਸੀ। ਜਦੋਂ ਬਿੱਟੂ ਦਾ ਮਰਡਰ ਹੋਇਆ ਹੈਗਾ, ਉਸ ਵੇਲੇ ਮੈਂ ਕਿਹਾ ਸੀ ਕਿ ਇਹਦੇ ਮਰਡਰ ਜਿਹੜਾ ਹੈਗਾ ਕੌਨਸਪਰੇਸੀ ਵੀ ਜਾਪਦਾ ਹੈਗਾ, ਕਿਉਂਕਿ ਪੋਸੀਬਲ ਹੈਗਾ ਹੈ ਕਿ ਜਦੋਂ ਉਹਦਾ ਇੰਟਰੋਗੇਸ਼ਨ ਹੁੰਦਾ ਜਾਂ ਗੱਲ ਅੱਗੇ ਵੱਧਦੀ ਤਾਂ ਉਹ ਕੁਛ ਇਸ ਤਰ੍ਹਾਂ ਦੇ ਬੰਦਿਆਂ ਦੇ ਨਾਂ ਲੈਂਦਾ ਜਿਹੜਾ ਕਿ ਇੱਕ ਰਾਜ ਦੇ ਵਿੱਚ ਫਿਰ ਇੱਕ ਪੋਲੀਟੀਕਲ ਇੱਕ ਵੱਡੀ ਜਿਹੀ ਹਲਚਲ ਪੈਦਾ ਕਰ ਸਕਦੇ ਸੀ। ਹੁਣ ਜਿਹੜਾ ਇਹ ਕੇਸ ਹੋਇਆ ਹੈਗਾ, ਮੈਂ ਇਹ ਨਹੀਂ ਸਮਝਦਾ ਕਿ ਪੁਲਿਸ ਜਿਹੜੀ ਹੈਗੀ ਉਹਦੇ ਕੋਲ ਇੰਨੀ ਤਾਕਤ ਨਹੀਂ ਹੈਗੀ ਜਾਂ ਉਹਨਾਂ ਦੇ ਕੋਲ ਇੰਨੀ ਕੈਪੈਸਿਟੀ ਨਹੀਂ ਹੈਗੀ ਹੈ ਕਿ ਆਪਣੇ ਕੇਸ ਦਾ ਕੋਈ ਬਿਲਕੁਲ ਕਲੀਅਰ ਕੱਟ ਇਨਵੈਸਟੀਗੇਸ਼ਨ ਕਰ ਸਕੇ। ਅਦਾਲਤ ਦੇ ਵਿੱਚ ਤੋਂ ਜਿਹੜੇ ਐਕਵਿਟਲਸ ਹੋਤੇ ਹੈਗੇ ਨੇ ਜਾਂ ਦੂਜੇ ਜਿਹੜੇ ਹੁੰਦੇ ਹੈਗੇ ਨੇ ਛੱਡੇ ਜਾਂਦੇ ਹੈਗੇ ਨੇ, ਉਹਨਾਂ ਤੋਂ ਹਮੇਸ਼ਾ ਕੋਰਟਾਂ ਨੇ ਵੀ ਕਿਹਾ ਹੈ ਕਿ ਇਨਵੈਸਟੀਗੇਸ਼ਨ ਵਾਜ਼ ਨੋਟ ਪ੍ਰੋਪਰ।
ਇੱਥੇ ਵੀ ਜਿਹੜੇ ਐਕਵਿਟਲਸ ਹੋਏ ਹੈਗੇ ਨੇ ਸਾਫ ਪਹਿਲੇ ਜ਼ਾਹਿਰ ਆਂਦੀ ਹੈਗੀ ਹੈ। ਸ਼ਸ਼ੀਕਾਂਤ ਜੀ ਪ੍ਰੋਪਰਟੀ ਠੀਕ ਹੈ। ਸ਼ਸ਼ੀਕਾਂਤ ਜੀ ਤੁਸੀਂ ਕਹਿ ਰਹੇ ਹੋ ਕਿ ਪੁਲਿਸ ਇੰਨੀ ਕੁ ਪਰਫੈਕਟ ਹੈਗੀ ਹੈ, ਇੰਨੀ ਕੁ ਸਮਰੱਥ ਹੈਗੀ ਹੈ ਕਿ ਉਹ ਜਾਂਚ ਮੁਕੰਮਲ ਕਰ ਸਕਦੀ ਹੈ, ਪਰ ਪੋਲਿਟਿਕਸ ਆ ਵੀ ਹੈ ਸਰ। ਜਦੋਂ DIG ਖੱਟੜਾ ਇਹ ਬਿਆਨ ਦਿੰਦੇ ਆ ਕਿ ਸਾਡੇ ਕੋਲ ਪੂਰੇ ਸਬੂਤ ਹੈਗੇ ਆ, ਜਦੋਂ ਅਦਾਲਤ ਵਿੱਚ ਉਹ ਸਬੂਤ ਜਾਂਦੇ ਆ ਸਰ, ਉਹ ਸਬੂਤ ਉੱਥੇ ਟੈਟੇ ਨਹੀਂ ਕਿਉਂ ਹੋ ਜਾਂਦੇ? ਮੇਰਾ ਸਵਾਲ ਤਾਂ ਇਹ ਸੀ ਸ਼ਸ਼ੀਕਾਂਤ ਜੀ, ਇਹੀ ਮੈਂ ਬੇਨਤੀ ਕੀਤੀ, ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਉਹੀ ਦੱਸੀ ਹੈਗੀ ਹੈ ਕਿ ਜਿਹੜੇ ਸਬੂਤ ਜਾਂਦੇ ਨੇ ਅਦਾਲਤਾਂ ਦੇ ਵਿੱਚ, ਸਿਰਫ ਇਸ ਕੇਸ ਦੇ ਵਿੱਚ ਨਹੀਂ, ਕੋਈ ਵੀ ਕੇਸ ਜਿਹੜਾ ਇੰਪੋਰਟੈਂਟ ਹੁੰਦਾ ਹੈ ਉੱਥੇ ਜਾ ਕੇ ਟੈਟੇਰੀ ਕਿਉਂ ਹੋ ਜਾਂਦੇ ਹੈਗੇ ਨੇ? ਕਿਉਂਕਿ ਇਨਵੈਸਟੀਗੇਸ਼ਨ ਕਹਿਣ ਨੂੰ, ਦਾਅਵਾ ਕਰਨ ਨੂੰ ਠੀਕ ਹੈਗਾ ਕਿ ਇਨਵੈਸਟੀਗੇਸ਼ਨ ਸਾਡਾ ਮੁਕੰਮਲ ਹੈਗਾ, ਕੰਪਲੀਟ ਹੈਗਾ, ਪਰ ਸਿੰਸੀਅਰਿਟੀ ਉਹਦੇ 'ਚ ਨਹੀਂ ਹੁੰਦੀ ਹੈਗੀ, ਉਹਦੀ ਅਰਨੈਸਟ ਨਹੀਂ ਹੁੰਦੀ ਹੈਗੀ ਹੈ। ਔਰ ਕੋਰਟਾਂ ਦੇ ਵਿੱਚ ਜਾ ਕੇ ਜਦੋਂ ਜੁਡੀਸ਼ੀਅਲ ਉਹ ਆਉਂਦਾ ਹੈਗਾ, ਸਕਰੂਟਨੀ ਆਉਂਦੀ, ਉਹ ਬਹਿ ਜਾਂਦੇ ਹੈਗੇ। ਮਿਸਟਰ ਖੱਟੜਾ 'ਤੇ ਸ਼ੱਕ ਹੈ ਤੁਹਾਨੂੰ ਜਾਂ ਮਿਸਟਰ ਖੱਟੜਾ ਨੂੰ ਜਿਹੜੀ ਸਰਕਾਰ ਚਲਾ ਰਹੀ ਹੈ ਉਸ 'ਤੇ ਸ਼ੱਕ ਹੈ? ਸ਼ਸ਼ੀਕਾਂਤ ਜੀ ਖੱਟੜਾ ਸਾਹਿਬ 'ਤੇ ਮੈਨੂੰ ਕੋਈ ਸ਼ੱਕ ਨਹੀਂ ਹੈਗਾ, ਹੀ ਇਜ਼ ਅ ਵੈਰੀ ਵੈਰੀ ਕੰਪੀਟੈਂਟ ਆਫੀਸਰ, ਮੈਨੂੰ ਸ਼ੱਕ ਹੈਗਾ ਜਿਹੜੇ ਪੋਲੀਟੀਕਲ ਬੰਦੇ ਹੈਗੇ ਨੇ ਉਹਨਾਂ ਦੇ ਉੱਤੇ। ਠੀਕ ਹੈ ਦਾਦੂਵਾਲ ਸਾਹਿਬ, ਇਸ ਪੋਲੀਟਿਕਸ ਦਾ ਕੀ ਕੀਤਾ ਜਾਵੇ, ਕੋਈ ਹੱਲ ਹੈਗਾ? ਦੇਖੋ ਜੀ, ਸਾਡਾ ਦੁਖਾਂਤ ਹੀ ਇਹੀ ਹੈ ਕਿ ਜਿਹੜਾ ਏਡਾ ਸੰਸੀਅਰ ਮਸਲਾ ਹੈ, ਸਾਡਾ ਸੈਂਸਿਟਿਵ ਮਸਲਾ ਹੈ ਕਿ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਹੋਈ ਹੋਵੇ, ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਸੱਟ ਲੱਗੀ ਹੈ, ਪੂਰੇ ਸੰਸਾਰ ਦੇ ਲੋਕ, ਇਕੱਲੇ ਸਿੱਖ ਹੀ ਨਹੀਂ ਗੈਰ ਸਿੱਖ ਵੀ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੁੰਦੇ ਆ, ਤੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਚੋਰੀ ਕਰਕੇ ਗਲੀਆਂ 'ਚ ਖਿਲਾਰ ਦਿੱਤੇ ਜਾਣ, ਤੇ ਉਸ ਮਸਲੇ ਦੇ ਇਨਸਾਫ ਨਾ ਦਿੱਤਾ ਜਾਵੇ, ਉਲਟੀ ਰਾਜਨੀਤੀ ਕੀਤੀ ਜਾਵੇ, ਮੈਂ ਸਮਝਦਾ ਇਦੋਂ ਵੱਡਾ ਕੋਈ ਦੁਖਾਂਤ ਨਹੀਂ ਹੈ। ਤੇ ਉਹ ਗੁਰੂ ਸਾਹਿਬ ਦੀ ਕਰੋਪੀ ਦੇ ਸ਼ਿਕਾਰ ਜ਼ਰੂਰ ਹੋਣਗੇ। ਗੁਰਬਾਣੀ ਦਾ ਬਚਨ ਹੈ ਕਿ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਓੜਕ ਨੂੰ ਸੱਚ ਜਿਹੜਾ ਉਹ ਆਉਂਦਾ, ਇਹਨਾਂ ਦਾ ਜਿਹੜਾ ਝੂਠ ਹੈ, ਚਾਹੇ ਉਹ ਪਹਿਲਾਂ ਬਾਦਲ ਸਰਕਾਰ ਸੀ ਹੁਣ ਕੈਪਟਨ ਸਰਕਾਰ ਹੈ, ਜੇ ਇਸ ਨੂੰ ਰਾਜਨੀਤਿਕ ਮੁੱਦਾ ਬਣਾਉਂਦੇ ਨੇ, ਸਿਰਫ ਵੋਟਾਂ ਦਾ ਮੁੱਦਾ, ਤਾਂ ਮੈਂ ਸਮਝਦਾ ਇਹਨਾਂ ਦਾ ਬੁਰਾ ਅਸਰ ਹੋਊਗਾ। ਡੇਰੇ ਨੂੰ ਛਤਰ ਛਾਇਆ ਦਿੱਤੀ, ਬੇਅਦਬੀ ਦੇ ਦੋਸ਼ੀਆਂ ਨੂੰ ਬਾਦਲ ਸਰਕਾਰ ਨੇ, ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਨੂੰ ਪਿੱਠ ਦੇ ਕੇ ਜਾ ਕੇ ਵੋਟਾਂ ਮੰਗੀਆਂ ਉਹਨਾਂ ਤੋਂ, ਤਾਂ ਫਿਰ ਦੇਖ ਲਓ ਹਸਰ ਕੀ ਹੋਇਆ ਕਿ ਜਿਹੜੀ ਏਡੀ ਪੁਰਾਣੀ ਪਾਰਟੀ ਹੋਵੇ ਤੇ ਜਿਹਨੇ 10 ਸਾਲ ਲਗਾਤਾਰ ਰਾਜ ਕੀਤਾ ਹੋਵੇ ਤੇ 25 ਸਾਲ ਰਾਜ ਦੇ ਦਾਅਵੇ ਕੀਤੇ ਹੋਣ, ਉਹ ਵਿਰੋਧੀ ਪਾਰਟੀ ਵਿਰੋਧੀ ਧਿਰ ਵੀ ਨਾ ਬਣ ਸਕੇ, ਤੇ ਅੱਜ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕੀ ਹੈ ਤੇ ਕੰਧਾਂ 'ਚ ਵੱਜਦੇ ਫਿਰਦੇ ਆ, ਤੇ ਖੁਦ ਨੂੰ ਗੁਨਾਹਗਾਰ ਕਬੂਲ ਕੇ ਤੇ ਸ੍ਰੀ ਦਰਬਾਰ ਸਾਹਿਬ ਜਾ ਕੇ ਸੰਗਤਾਂ ਦੇ ਜੋੜੇ ਸਾਫ਼ ਕਰਨੇ ਪਏ ਤੇ ਬਰਤਨ ਸਾਫ਼ ਕਰਨੇ ਪਏ ਉਹਨਾਂ ਨੂੰ। ਜੇਕਰ ਇਹਨਾਂ ਮਸਲਿਆਂ ਤੇ ਰਾਜਨੀਤਿਕ ਲੋਕ ਰਾਜਨੀਤੀ ਕਰਨਗੇ ਤਾਂ ਮੈਂ ਸਮਝਦਾ ਕਹਿੰਦੇ ਪਰਮਾਤਮਾ ਦੀ ਲਾਠੀ ਵੱਜਦੀ ਹੈ ਨਾ, ਜਦੋਂ ਆਵਾਜ਼ ਘੱਟ ਕਰਦੀ ਚੀਕਾਂ ਕਢਾ ਦਿੰਦੀ ਹੈ, ਇਹਨਾਂ ਦੀਆਂ ਚੀਕਾਂ ਜ਼ਰੂਰ ਪਰਮਾਤਮਾ ਕਢਾਊਗਾ ਜਿਹੜੇ ਲੋਕ ਵੀ ਰਾਜਨੀਤੀ ਕਰ ਰਹੇ ਆ। ਜਿੱਥੋਂ ਤੱਕ ਤੁਸੀਂ ਕਿਹਾ ਕਿ ਅਦਾਲਤ ਵਿੱਚ ਢੇਰ ਹੋ ਜਾਂਦੇ ਆ ਸਬੂਤ ਇਹਨਾਂ ਦੇ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਕਿਉਂਕਿ ਕਾਨੂੰਨ ਨੂੰ ਮੇਰੇ ਨਾਲੋਂ ਵੱਧ ਸਾਬਕਾ ADGP ਸ਼ਸ਼ੀਕਾਂਤ ਜੀ ਵੱਧ ਜਾਣਦੇ ਆ ਕਿ ਉਹ ਸਰਕਾਰੀ ਆਫੀਸਰ ਰਹੇ ਆ, ਪਰ ਜਿੰਨਾ ਕੁ ਮੈਂ ਸਮਝਦਾ, ਕਿਉਂਕਿ ਕਹਿੰਦੇ ਆ ਸਿਆਣੇ ਕਿ ਜਿਹੜਾ ਬੰਦਾ ਜਿਸ ਮਰਜ਼ ਦਾ ਮਰੀਜ਼ ਰਹਿੰਦਾ ਅੱਧਾ ਡਾਕਟਰ ਬਣ ਜਾਂਦਾ। ਮੈਨੂੰ ਪਿਛਲੇ 20 ਸਾਲਾਂ ਦੇ ਵਿੱਚ ਜੇਲ੍ਹਾਂ, ਮੁਕੱਦਮਿਆਂ, ਵਕੀਲਾਂ, ਅਦਾਲਤਾਂ ਦਾ ਸਾਹਮਣਾ ਕਰਨਾ ਪਿਆ। ਦੇਖੋ, ਕੋਈ ਵੀ ਘਟਨਾ ਹੁੰਦੀ ਹੈ KP ਸਿੰਘ ਜੀ, ਪਹਿਲਾਂ ਪਰਚਾ ਦਰਜ ਹੁੰਦਾ, ਗ੍ਰਿਫਤਾਰੀ ਹੁੰਦੀ ਆ, ਫਿਰ ਉਹਦਾ ਰਿਮਾਂਡ ਹੁੰਦਾ, ਇਨਵੈਸਟੀਗੇਸ਼ਨ ਹੁੰਦੀ ਆ, ਫਿਰ ਉਹਨੂੰ ਜੇਲ੍ਹ ਭੇਜਿਆ ਜਾਂਦਾ, ਤਾਂ ਜ਼ਮਾਨਤ ਹੋ ਜਾਂਦੀ ਹੈ। ਜ਼ਮਾਨਤ ਹੋਣਾ ਕੋਈ ਵੱਡੀ ਗੱਲ ਨਹੀਂ ਹੈ, ਮੈਂ ਸਮਝਦਾ ਕਿ ਜਿਹੜੇ ਇਹ 5 ਜਣਿਆਂ ਦੀ ਜ਼ਮਾਨਤ ਹੋਈ ਹੈ, ਕਿਉਂਕਿ ਜਿਹੜੇ ਮੁੱਖ ਦੋਸ਼ੀ ਸੀ ਇਹਦੇ ਵਿੱਚ ਮਹਿੰਦਰਪਾਲ ਬਿੱਟੂ, ਉਹਦਾ ਮਰਡਰ ਹੋ ਗਿਆ, ਜਿਹੜੇ ਸਖਤੀ ਤੇ ਸਨੀ ਸੀ ਉਹ ਪਹਿਲਾਂ CBI ਦੇ ਰਾਹੀਂ ਜ਼ਮਾਨਤ ਰਹਿ ਗਏ ਸੀਗੇ, ਹੁਣ ਜਿਹੜੇ 5 ਆ ਉਹਨਾਂ ਨੇ ਹੋ ਸਕਦਾ ਵਾਸਤਾ ਪਾਇਆ ਹੋਵੇ ਇੱਕ ਕੋਰੋਨਾ ਮਹਾਂਮਾਰੀ ਦਾ, ਦੂਸਰਾ ਇਸ ਗੱਲ ਦਾ ਕਿ ਜਿਹੜੇ ਮੁੱਖ ਦੋਸ਼ੀ ਆ ਉਹ ਤਾਂ ਜ਼ਮਾਨਤ ਤੇ ਬਾਹਰ ਆ। ਇਸ ਕਾਰਨ ਕਰਕੇ ਮੈਂ ਸਮਝਦਾ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਆ, ਪਰ ਜਿੱਥੋਂ ਤੱਕ ਪੁਲਿਸ ਇਨਵੈਸਟੀਗੇਸ਼ਨ ਆ, ਪੁਲਿਸ ਜਾਂਚ ਆ ਜਾਂ ਸਰਕਾਰ ਆ, ਉਹਨਾਂ ਨੂੰ ਜਿਹੜਾ ਕੋਰਟ ਵਿੱਚ ਕੇਸ ਚੱਲਣਾ ਵਾ, ਉੱਥੇ ਸਾਰੇ ਸਬੂਤ ਜਿਹੜੇ ਉਹ ਦੇਣੇ ਚਾਹੀਦੇ, ਸਬੂਤ ਭਾਵੇਂ ਕਿੱਡੇ ਵੀ ਵੱਡੇ ਹੋਣ। ਮੈਂ ਸਮਝਦਾ ਆਖਰ ਕੋਰਟਾਂ ਦੇ ਵਿੱਚ ਗ੍ਰਿਫਤਾਰੀ ਤੋਂ ਬਾਅਦ, ਜੇਲ੍ਹ ਜਾਣ ਤੋਂ ਬਾਅਦ ਜ਼ਮਾਨਤ ਤਾਂ ਹੋ ਹੀ ਜਾਂਦੀ ਹੈ, ਜ਼ਮਾਨਤ ਹੋ ਜਾਣੀ, ਕੋਈ ਬਰੀ ਹੋਣਾ ਨਹੀਂ ਹੁੰਦਾ। ਬਹੁਤ ਲੋਕ ਨੇ ਜਿਹੜੇ ਜ਼ਮਾਨਤਾਂ ਤੇ ਬਾਹਰ ਸੀਗੇ ਤੇ ਬਾਅਦ ਵਿੱਚ ਉਹਨਾਂ ਨੂੰ, ਜਿਸ ਤਰ੍ਹਾਂ ਹੁਣ ਸੌਦਾ ਸਾਧ ਹੀ ਸੀਗਾ, ਉਹ 15 ਸਾਲ ਲੁਕਣ ਮੀਚੀਆਂ ਖੇਡਦਾ ਰਿਹਾ ਇਹਨਾਂ ਕੇਸਾਂ ਦੇ ਵਿੱਚ, ਜ਼ਮਾਨਤਾਂ ਲੈ ਕੇ ਮਹਿੰਗਾ ਮੁੱਲ ਤਾਰ ਕੇ ਕੋਰਟਾਂ ਦੇ ਵਿੱਚ ਜ਼ਮਾਨਤਾਂ ਲੈਂਦਾ ਰਿਹਾ, ਤੇ ਅਖੀਰ ਹਸਰ ਜਿਹੜਾ ਸੀਗਾ ਓੜਕ ਸੱਚ ਰਹੀ। ਫਿਰ ਉਹ 25 ਅਗਸਤ ਨੂੰ ਯਾਦ ਕਰੋ ਦੋਸ਼ੀ ਕਰਾਰ ਦਿੱਤਾ, ਤੇ ਫਿਰ 28 ਅਗਸਤ ਨੂੰ ਕੋਰਟ ਅਦਾਲਤ ਚ ਆਪਣਾ ਜੇਲ੍ਹ ਵਿੱਚ ਜਾ ਕੇ ਲੱਗੀ
ਤੇ ਉੱਥੇ 10-10 ਸਾਲ ਦੀ ਸਜ਼ਾ ਹੋਈ ਤੇ ਹੁਣ ਉਮਰ ਕੈਦ ਹੋਈ ਬਾਅਦ ਵਿੱਚ ਤੇ ਅਜੇ ਕੇਸ ਪੈਂਡਿੰਗ ਆ ਉਹਦੇ ਤੇ ਰਣਜੀਤ ਸਿੰਘ ਖਾਨਪੁਰ ਕੋਲੀਆ ਦਾ ਤੇ ਆਪਣੇ ਚੇਲਿਆਂ ਨੂੰ ਨਪੁੰਸਕ ਬਣਾਉਣ ਦਾ ਤੇ ਹੁਣ ਬੇਅਦਬੀ ਕਾਂਡ 'ਚ ਵੀ ਨਾਮਜ਼ਦ ਹੋ ਗਿਆ। ਇਸ ਕਰਕੇ ਇਨਸਾਫ਼ ਜਿਹੜਾ ਕਈ ਵਾਰੀ ਦੇਰ ਹੁੰਦਾ ਅੰਧੇਰ ਨਹੀਂ ਹੈ। ਠੀਕ ਹੈ, ਤੁਸੀਂ ਕਹਿੰਦੇ ਦੇਰ ਨਾਲ ਇਨਸਾਫ਼ ਮਿਲ ਜਾਂਦਾ ਅੰਧੇਰ ਨਹੀਂ ਹੁੰਦਾ ਗਾ। ਸਰ ਸਵਾਲ ਇਹ ਹੈਗਾ, 5 ਸਾਲ ਤਾਂ ਹੋ ਗਏ ਸਾਨੂੰ ਉਡੀਕਦਿਆਂ ਨੂੰ ਤਕਰੀਬਨ, ਤੇ ਇਹਦਾ ਮਤਲਬ ਮੰਨ ਕੇ ਚੱਲੀਏ ਕਿ 2022 ਦੀਆਂ ਚੋਣਾਂ ਵੀ ਇਸੇ ਮੁੱਦੇ ਤੇ ਲੜੀਆਂ ਜਾਣਗੀਆਂ, ਉਸਦੀ ਸਿਆਸੀ ਸਕ੍ਰਿਪਟ ਤਿਆਰ ਹੋ ਰਹੀ ਹੈ ਤੇ ਹੋਰ ਸਾਲ ਵੀ ਅਸੀਂ ਇੰਤਜ਼ਾਰ ਕਰਨ ਲਈ ਤਿਆਰ ਰਹੀਏ। ਕੇਪੀ ਸਿੰਘ ਜੀ ਦੇਖੋ, ਜਿੱਥੇ ਸਿੱਖਾਂ ਦੇ ਮਸਲੇ ਆਉਂਦੇ ਆ, ਘੱਟ ਗਿਣਤੀਆਂ ਨਾਲ ਰਿਲੇਟਡ ਮਸਲੇ ਆਉਂਦੇ ਆ, ਉੱਥੇ ਵਾਕਿਆ ਹੀ ਟਾਈਮ ਜੀ ਜੀ ਚਲੋ ਵਾਪਸ ਆ ਰਿਹਾ ਦਦੂਵਾਲ ਸਾਹਿਬ ਤੁਹਾਡੇ ਕੋਲ ਵਾਪਸ ਆ ਰਿਹਾ, ਜਿਹੜੇ ਸਿੱਖਾਂ ਦੇ ਮਸਲੇ ਤੁਸੀਂ ਗੱਲ ਕੀਤੀ। ਸਤਿ ਸ਼੍ਰੀ ਅਕਾਲ ਜੀ, ਮੇਰਾ ਇੱਕ ਸਵਾਲ ਹੈਗਾ ਸਰ, ਮੈਂ ਆ ਰਿਹਾ ਦਦੂਵਾਲ ਸਾਹਿਬ ਆ ਰਿਹਾ ਤੁਹਾਡੇ ਕੋਲ, ਤੁਹਾਡਾ ਕਨੈਕਸ਼ਨ ਦੁਬਾਰਾ ਜੁੜ ਗਿਆ। ਸਤਿ ਸ਼੍ਰੀ ਅਕਾਲ ਜੀ, ਮੇਰਾ ਸਵਾਲ ਹੈਗਾ ਕਾਨੂੰਨੀ ਪੱਖ ਤੋਂ ਮੈਂ ਜਾਣਨਾ ਚਾਹੁੰਦਾ, ਇਹ ਫਰੀਦਕੋਟ ਰੇਂਜ ਦੁਬਾਰਾ ਸਟੈਬਲਿਸ਼ ਕਰਨੀ, ਇਹਦਾ ਮਤਲਬ ਇਹ ਮੰਨ ਕੇ ਚੱਲਿਆ ਜਾਵੇ ਕਿ ਬੇਅਦਬੀ ਮਾਮਲੇ ਵਿੱਚ ਸਰਕਾਰ ਨੂੰ ਹੁਣ ਸਮਝ ਆ ਚੁੱਕਿਆ ਕਿ 2022 ਤੋਂ ਪਹਿਲਾਂ ਸਾਨੂੰ ਕੁਝ ਕਰਨਾ ਪਊਗਾ, ਨਹੀਂ ਤਾਂ ਲੋਕ ਫਿਰ ਜਵਾਬ ਮੰਗਣਗੇ। ਸ਼ਸ਼ੀ ਕਾਂਤ ਜੀ, ਫਰੀਦਕੋਟ ਰੇਂਜ ਨੂੰ ਇਸ ਨਾਲ ਜੋੜ ਕੇ ਦੇਖਿਆ ਜਾਣਾ ਚਾਹੀਦਾ ਜਾਂ ਨਹੀਂ? ਫਰੀਦਕੋਟ ਰੇਂਜ ਨੂੰ ਮੈਂ ਸਮਝਿਆ, ਚਾਹੇ ਤੁਸੀਂ ਚਾਹੇ ਜੋੜੋ ਚਾਹੇ ਨਾ ਜੋੜੋ, ਪਰ ਇਸ ਗੱਲ ਸਾਫ਼ ਹੈਗੀ ਹੈ, ਕੰਧ ਦੇ ਉੱਤੇ ਲਿਖਿਆ ਹੈਗਾ ਹੈ ਕਿ ਹੁਣੇ ਤੋਂ ਪ੍ਰਿਪਰੇਸ਼ਨ ਸ਼ੁਰੂ ਹੋ ਗਈ ਹੈਗੀ ਹੈ ਸਾਰੇ ਪਾਸੋਂ ਕਿ 2022 ਦੇ ਇਲੈਕਸ਼ਨ ਦੇ ਵਿੱਚ ਇੱਕ ਵਾਰੀ ਫੇਰ ਡੇਰਾ ਸੱਚਾ ਸੌਦਾ ਦੇ ਵਿੱਚ ਪੰਜਾਬ ਦੀ ਜਿਹੜੀ ਗੱਲ ਹੈਗੀ ਹੈ ਇੱਕ ਵਾਰੀ ਫੇਰ ਮੇਨ ਮੁੱਦਾ ਬਣ ਕੇ ਆਏਗਾ। ਔਰ ਪੰਜਾਬ ਦੀ ਜਦੋਂ ਗੱਲ ਕਰੋ, ਪੰਜਾਬ ਦਾ ਜਿਹੜੇ ਇਲੈਕਸ਼ਨ ਹੈਗੇ ਨੇ ਉਹਦੇ ਲਈ ਇੱਕ ਮੇਨ ਸਿਆਸੀ ਔਰ ਧਾਰਮਿਕ ਮੁੱਦਾ ਹੋਏਗਾ। ਸ਼ਸ਼ੀ ਕਾਂਤ ਜੀ, ਤੁਸੀਂ ਇਹ ਮੰਨ ਕੇ ਚੱਲ ਰਹੇ ਹੋ ਕਿ ਜਾਣ ਬੁੱਝ ਕੇ 2022 ਦੇ ਲਈ ਇਹ ਮੁੱਦਾ ਲਟਕਾਇਆ ਜਾ ਰਿਹਾ ਹੈ, ਕਿਉਂਕਿ ਇਸ ਮੁੱਦੇ ਤੇ ਪਹਿਲਾਂ ਵੀ ਕਈ ਚੋਣਾਂ ਹੋ ਚੁੱਕੀਆਂ ਸਰ? ਹਾਂ, ਮੈਂ ਇਹੀ ਬੇਨਤੀ ਕੀਤੀ ਹੈਗੀ ਹੈ, ਸਾਰ ਪੱਖ ਜਿਹੜੇ ਹੈਗੇ ਨੇ ਸਾਰੇ ਪੂਰੀ ਕੋਸ਼ਿਸ਼ ਕਰ ਰਹੇ ਹੈ ਕਿ ਇਹਨੂੰ ਲਟਕਾਇਆ ਜਾਏ ਔਰ 2022 ਦੇ ਵਿੱਚ ਇਹ ਮੁੱਦਾ ਜਿਹੜਾ ਹੈਗਾ ਫਿਰ ਗਰਮਾ ਕਰਕੇ ਸਟੇਟ ਦੀ ਸਿਆਸਤ ਜਿਹੜੀ ਹੈਗੀ ਇਹਦੇ ਆਲੇ ਦੁਆਲੇ ਫਿਰ ਘੁੰਮੇ। ਠੀਕ ਠੀਕ ਹੈ, ਇੱਕ ਹੋਰ ਛੋਟਾ ਬ੍ਰੇਕ ਲਊਂਗਾ ਸਰ, ਬ੍ਰੇਕ ਤੋਂ ਵਾਪਸ ਆ ਰਿਹਾ। 2022 ਦੇ ਲਈ ਇਹ ਸਾਰੀ ਪਲਾਨਿੰਗ ਕੀਤੀ ਜਾ ਰਹੀ ਹੈ, ਸਾਡੇ ਮਹਿਮਾਨ ਵੀ ਕਹਿ ਰਹੇ ਹੈਗੇ ਆ 2022 ਦੇ ਲਈ ਜੇ ਪਲਾਨਿੰਗ ਕੀਤੀ ਜਾ ਰਹੀ ਹੈ, ਅਤੇ ਸਾਡਾ ਕੰਮ ਹੈ ਸਾਡੇ ਦਰਸ਼ਕਾਂ ਨੂੰ ਸਮਝਾਉਣਾ ਕਿ ਇਹ ਸਿਆਸਤ ਹੈ ਜਾਣ ਬੁੱਝ ਕੇ ਤੁਹਾਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ, ਤੁਹਾਡੀਆਂ ਭਾਵਨਾਵਾਂ ਨੂੰ ਭੜਕਾਉਣ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਸੱਚ ਸਮਝਣਾ ਪਊਗਾ, ਸੰਜੀਦਗੀ ਵਰਤਣੀ ਪਊਗੀ, ਇਹ ਕੀ ਕਰਦੇ ਆ, ਕਿਹੋ ਜਿਹੇ ਸੰਮਨ ਪੇਸ਼ ਕਰਦੇ ਆ, ਉਸ ਸੰਮਨ ਤੋਂ ਬਾਅਦ ਸਬੂਤ ਆ ਜਿਹੜੇ ਅਦਾਲਤਾਂ ਵਿੱਚ ਕਿਹੋ ਜਿਹੇ ਰੱਖੇ ਜਾਂਦੇ ਆ, ਅਤੇ ਜੇ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ ਤਾਂ ਉਹਦੇ ਵਿੱਚ ਨਾਕਾਮੀ ਕੇਸ ਦੀ ਹੈਗੀ ਆ, ਇਹ ਸਵਾਲ ਵੀ ਪੁੱਛਣਾ ਲਾਜ਼ਮੀ ਹੈਗਾ। ਬ੍ਰੇਕ ਤੋਂ ਵਾਪਸ ਆ ਕੇ ਵੀ ਪੁੱਛੂੰਗਾ ਬਲਾਤਕਾਰੀ ਰਾਮ ਰਹੀਮ ਦਾ ਬਣੇਗਾ ਕੀ ਹੁਣ। ਵਾਪਸ ਆ ਰਹੇ ਕਿ ਬਰਗਾੜੀ ਬੇਅਦਬੀ ਦੇ ਮਸਲੇ 'ਤੇ 2022 ਦੀ ਵੀ ਸਿਆਸੀ ਸਕ੍ਰਿਪਟ ਲਿਖੀ ਜਾਵੇਗੀ। ਦਦੂਵਾਲ ਸਾਹਿਬ, ਇੱਕ ਜਿਹੜਾ ਤੁਸੀਂ ਉਦੋਂ ਜ਼ਿਕਰ ਕਰ ਰਹੇ ਸੀਗੇ ਘੱਟ ਗਿਣਤੀਆਂ ਦੇ ਮਸਲੇ 'ਤੇ, ਸਰ ਘੱਟ ਗਿਣਤੀਆਂ ਦੇ ਮਸਲੇ 'ਤੇ ਸਵਾਲ ਇਹ ਹੈਗਾ, ਜਿਹੜੀ ਘੱਟ ਗਿਣਤੀ ਨੇ ਸਰਕਾਰ ਬਣਾਈ ਹੈ ਸਰ, ਉਹਨਾਂ ਤੋਂ ਵੀ ਸਾਨੂੰ ਇੰਤਜ਼ਾਰ ਕਰਨਾ ਪਵੇਗਾ, ਉਹਦੇ ਲਈ ਵੀ ਸਾਡੀ ਵੇਟ ਕਰਨੀ ਪਊਗੀ, ਜਾਂ ਇਸ ਪੂਰੇ ਮਾਮਲੇ ਦੇ ਵਿੱਚ ਕੇਂਦਰ ਸਰਕਾਰ ਕੋਈ ਭੂਮਿਕਾ ਨਿਭਾ ਰਿਹਾ ਜਿਵੇਂ SIT ਅਤੇ CBI ਦਾ ਰੇੜਕਾ ਅਦਾਲਤ ਵਿੱਚ ਚੱਲ ਰਿਹਾ? ਦੇਖੋ ਜਿਹੜੀ ਗੱਲ ਹੈਗੀ ਆ ਕੇਪੀ ਸਿੰਘ ਜੀ, ਮੈਂ ਪਹਿਲਾਂ ਕਹਿ ਰਿਹਾ ਸੀ ਜਿੱਥੇ ਸਾਡੇ ਘੱਟ ਗਿਣਤੀਆਂ ਦੇ ਜਾਂ ਖਾਸ ਕਰ ਸਿੱਖਾਂ ਦੇ ਮਸਲੇ ਹੁੰਦੇ ਆ ਉੱਥੇ ਇਨਸਾਫ਼ ਕਈ ਵਾਰੀ ਤਾਂ ਮਿਲਦਾ ਹੀ ਨਹੀਂ ਹੈ। 1978 ਦਾ ਇਨਸਾਫ਼ ਨਹੀਂ ਮਿਲਿਆ, 13 ਸਿੰਘ ਸ਼ਹੀਦ ਕਰ ਦਿੱਤੇ, ਇੱਕ ਵੀ ਦੋਸ਼ੀ ਨੂੰ ਸਜ਼ਾ ਨਹੀਂ ਦਿੱਤੀ ਗਈ। ਉਸ ਤੋਂ ਬਾਅਦ 1984 ਸ੍ਰੀ ਅਕਾਲ ਤਖ਼ਤ ਸਾਹਿਬ ਤੇ ਤੋਪਾਂ ਟੈਂਕਾਂ ਨਾਲ ਹਮਲਾ ਕੀਤਾ, ਕਾਂਗਰਸ ਸਰਕਾਰ ਨੇ ਇਨਸਾਫ਼ ਅੱਜ ਤੱਕ ਨਹੀਂ, ਸੈਂਕੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਗਨ ਭੇਟ ਕਰ ਦਿੱਤੇ, ਹਜ਼ਾਰਾਂ ਨੌਜਵਾਨ ਸ਼ਰਧਾਲੂ ਬੱਚੇ ਬਜ਼ੁਰਗ ਬੱਚਿਆਂ ਦਾ ਕਤਲੇਆਮ ਕਰ ਦਿੱਤਾ, ਦਰਬਾਰ ਸਾਹਿਬ ਦੇ ਗੋਲੀਆਂ ਮਾਰੀਆਂ ਗਈਆਂ, ਇਨਸਾਫ਼ ਅੱਜ ਤੱਕ ਨਹੀਂ। ਜਿਹੜੇ ਸਾਡੇ ਨਕੋਦਰ ਕਾਂਡ ਦੇ 4 ਸਿੰਘ ਸ਼ਹੀਦ ਹੋਏ ਉਹਨਾਂ ਦਾ ਜਾਂਚ ਕਮਿਸ਼ਨ ਵੀ ਬਣਿਆ ਜਸਟਿਸ ਗੁਰਨਾਮ ਸਿੰਘ ਦਾ, ਉਹਦੀ ਰਿਪੋਰਟ ਹੀ ਜਨਤਕ ਨਹੀਂ ਕੀਤੀ। ਜਥੇਦਾਰ ਕੌਂਕੇ ਸਾਹਿਬ ਜਿਹੜੇ ਸਾਡੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸੀ ਉਹਨਾਂ ਨੂੰ ਸ਼ਹੀਦ ਕਰ ਦਿੱਤਾ, ਉਹਨਾਂ ਦਾ ਜਾਂਚ ਕਮਿਸ਼ਨ ਬਣਿਆ, ਰਿਪੋਰਟ ਜਨਤਕ ਹੀ ਨਹੀਂ ਕੀਤੀ। ਇਹ ਬਰਗਾੜੀ ਇਨਸਾਫ਼ ਮੋਰਚਾ ਹੀ ਸੀ ਜਿਹਨੇ ਜਸਟਿਸ ਰਣਜੀਤ ਸਿੰਘ ਦੀ ਜਾਂਚ ਰਿਪੋਰਟ ਸਬਮਿਟ ਵੀ ਕਰਾਤੀ, ਉਹਦੇ ਤੇ ਵਿਧਾਨ ਸਭਾ 'ਚ ਬਹਿਸ ਵੀ ਹੋ ਗਈ, ਉਹਦੇ ਤੇ ਸਿੱਟ ਵੀ ਬਣ ਗਈ। ਰਹੀ ਗੱਲ ਜਿਹੜੇ ਸਵਾਲ ਤੁਸੀਂ ਕੀਤਾ ਕਿ ਘੱਟ ਗਿਣਤੀ ਸਰਕਾਰ 'ਤੇ ਦਬਾਅ, ਇਹ ਤਾਂ ਸੁਭਾਵਿਕ ਹੈ, ਭਾਵੇਂ ਕਿਸੇ ਸਟੇਟ 'ਚ ਸਰਕਾਰ ਬਣੇ ਕਿਸੇ ਦੀ ਬਣੇ, ਕੇਂਦਰ ਦਾ ਦਬਾਅ ਹਮੇਸ਼ਾ ਸਟੇਟ ਦੇ ਉੱਪਰ ਹੁੰਦਾ ਹੈ, ਅਤੇ ਉਸ ਵੇਲੇ ਵੀ ਜਦੋਂ ਬਰਗਾੜੀ ਮੋਰਚਾ ਚੱਲ ਰਿਹਾ ਸੀ ਜਿਹੜਾ ਐਲਾਨ ਕੈਪਟਨ ਅਮਰਿੰਦਰ ਸਿੰਘ ਆਪਣਾ ਜਥੇਦਾਰ ਧਿਆਨ ਸਿੰਘ ਮੰਡ ਨੇ ਕੀਤਾ, ਜੋ ਉਹਨਾਂ ਨੇ ਦੱਸਿਆ, ਉਹਨਾਂ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਮੈਨੂੰ ਇਹ ਗੱਲ ਕਹਿ ਰਿਹਾ ਹੈ ਕਿ ਮੋਰਚਾ ਉਠਾ ਦਿਓ ਕਿਉਂਕਿ ਕੇਂਦਰ ਸਰਕਾਰ ਜਿਹੜੀ ਆ ਉਹ ਮੇਰੇ ਤੇ ਸਖਤੀ ਕਰ ਰਹੀ ਹੈ ਕਿ ਮੋਰਚਾ ਕਿਉਂ, ਮੈਂ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲਵਾਂਗਾ, ਮੇਰੀ ਬੇਨਤੀ ਮੰਨ ਲਓ। ਇਹ ਜਥੇਦਾਰ ਧਿਆਨ ਸਿੰਘ ਮੰਡ ਨੇ ਮੈਨੂੰ ਦੱਸਿਆ ਸੀ, ਕਿਉਂਕਿ ਜਦੋਂ ਬਾਦਲ ਪਰਿਵਾਰ
जाके अपना सेंटर दे विच बह जांदा सीगा कि साडे पैरां थलों सियासी जमीन खिसक गई, साडा आधार नहीं रहा पंजाब दे विच, गां सरकारां किदां बनाउणियां, तां फिर केंद्र दा दबाव हो सकदा कैप्टन अमरिंदर सिंह ते होवे, जिहड़ा उहनां जथेदार मंड साहिब नूं कहा ते जथेदार मंड साहिब ने मैनूं दस्सिया सीगा ਜਦੋਂ ਕੈਪਟਨ ਅਮਰਿੰਦਰ ਸਿੰਘ ਆਪਣੀ ਮਜਬੂਰੀ ਜ਼ਾਹਰ ਕਰ ਰਿਹਾ ਸੀਗਾ ਕਿ ਦੇਖੋ ਤੁਸੀਂ ਮੋਰਚਾ ਉਠਾ ਦਿਓ, ਮੈਂ ਸਾਰੀਆਂ ਮੰਗਾਂ ਜਿੰਨੀਆਂ ਤੁਹਾਡੀਆਂ ਉਹ ਮੰਨਾਂਗਾ, ਕਿ ਮੇਰੇ ਤੇ ਕੇਂਦਰ ਦਾ ਦਬਾਅ ਆ, ਤੇ ਇਸ ਕਰਕੇ ਮੈਂ ਸਮਝਦਾ ਕੇਂਦਰ ਦਾ ਦਬਾਅ ਹਮੇਸ਼ਾ ਹੀ ਰਿਹਾ, ਪਹਿਲਾਂ ਵੀ ਰਿਹਾ, ਹੁਣ ਵੀ ਰਿਹਾ, ਠੀਕ ਹੈ, ਬਾਦਲ ਸਰਕਾਰ ਤੇ ਵੀ ਰਿਹਾ, ਬਦੂਆ ਸਾਹਿਬ ਕੈਪਟਨ ਤੇ ਵੀ ਹੈਗਾ, ਤੇ ਇਸ ਕਰਕੇ ਇਨਸਾਫ਼ ਜਿਹੜਾ ਇਨਸਾਫ਼ ਹੈ ਜਿਹੜਾ ਉਹ ਤਾਂ ਹੀ ਮੈਂ ਸਮਝਦਾ ਵੀ ਉਹ ਖੂਹ ਖਾਤੇ ਚਲਿਆ ਜਾਂਦਾ ਵਾ ਜਦੋਂ ਇਹ ਕੇਂਦਰ, ਇਹਦੇ ਚ ਕੇਂਦਰ ਵੀ ਭਾਈਵਾਲ ਹੈ, ਇਹਦੇ ਚ ਇਕੱਲੇ ਪੰਜਾਬ ਸਰਕਾਰ ਦੀ ਗੱਲ ਨਹੀਂ ਹੈ, ਕਿਉਂਕਿ ਹੁਣ CBI ਨੇ ਦੇਖੋ ਜੇ ਸਿੱਟ ਜਾਂਚ ਕਰ ਰਹੀ ਸੀ ਤਾਂ ਕੇਂਦਰ ਦੀ CBI ਨੇ ਐਪਲੀਕੇਸ਼ਨ ਦੇ ਦਿੱਤੀ CBI ਕੋਰਟ ਚ ਵੀ ਸਿੱਟ ਨੂੰ ਤਾਂ ਹੱਕ ਹੀ ਕੋਈ ਨਹੀਂ ਹੈ, ਇਹਨਾਂ ਨੇ ਦੋਸ਼ੀ ਫੜ ਕਿਉਂ ਲਏ ਆ, ਆਪ ਉਹਨਾਂ ਨੇ ਕਲੋਜਰ ਰਿਪੋਰਟ ਪੇਸ਼ ਕਰ ਦਿੱਤੀ ਵੀ ਸਾਨੂੰ ਬੇਅਦਬੀ ਦੇ ਦੋਸ਼ੀ ਲੱਭੇ ਨਹੀਂ, ਜਿਹੜੇ ਦੋ ਸੀ ਉਹਨਾਂ ਨੂੰ ਵੀ ਜ਼ਮਾਨਤ ਦਵਾ ਦਿੱਤੀ, ਤੇ ਜੇ ਹੁਣ ਪੰਜਾਬ ਪੁਲਿਸ DIG ਰਣਵੀਰ ਸਿੰਘ ਖੱਟੜਾ ਜਾਂਚ ਕਰ ਰਿਹਾ ਸੀ, ਦੋਸ਼ੀ ਫੜ ਲਏ ਸੀ, ਤੇ ਉਹਦੀ ਜਾਂਚ ਵੀ ਰੋਕਣ ਵਾਸਤੇ ਜਿਹੜਾ ਅਸੀਂ ਪੂਰਾ ਯਤਨ ਕੀਤਾ, ਜਿਹਦੀਆਂ ਤਰੀਕਾਂ ਪੈ ਰਹੀਆਂ ਨੇ, ਸ਼ਾਇਦ ਪਰਸੋਂ ਨੂੰ 29 ਤਰੀਕ ਫਿਰ CBI ਦੀ ਕੋਰਟ ਦੇ ਵਿੱਚ ਇਹ ਰੋਕਣ ਦੇ ਯਤਨ ਕੀਤੇ ਜਾ ਰਹੇ, ਸੋ ਇਸ ਕਰਕੇ ਕੇਂਦਰ ਦਾ ਸਿੱਧੇ ਤੌਰ ਤੇ ਦਬਾਅ ਪੰਜਾਬ ਸਰਕਾਰ ਤੇ ਸਾਨੂੰ ਲੱਗਦਾ, ਤੇ ਪੰਜਾਬ ਸਰਕਾਰ ਵੀ ਉਸ ਦਬਾਅ ਨੂੰ ਝੱਲ ਰਹੀ ਹੈ। ਦਦੂਆ ਸਾਹਿਬ, ਇੱਕ ਲੋਕਾਂ 'ਚ ਆਮ ਚਰਚਾ ਹੈ ਕਿ ਅਕਾਲੀ ਦਲ ਤੇ ਕਾਂਗਰਸ ਮਿਲੀ ਹੋਈ ਹੈ, ਤੁਸੀਂ ਸਰ ਇਸ ਚਰਚਾ ਨਾਲ ਇਤਫਾਕ ਰੱਖਦੇ ਹੋ? ਬਿਲਕੁਲ, ਅਸੀਂ ਤਾਂ ਬਰਗਾੜੀ ਇਨਸਾਫ਼ ਮੋਰਚੇ ਤੋਂ ਐਲਾਨ ਕਰਦੇ ਹੁੰਦੇ ਸੀ, ਜਿੱਥੇ ਰੋਜ਼ ਨਾਅਰੇ ਲੱਗਦੇ ਸੀ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਗ੍ਰਿਫ਼ਤਾਰ ਕਰੋ, ਜਦੋਂ ਦੋਸ਼ੀ ਫੜੇ ਗਏ ਸੀ ਉਹ CBI ਜਾਂਚ ਕਰਕੇ ਬੇਅਦਬੀ ਦੇ ਕੇਸ 'ਚ ਨਹੀਂ ਸੀ ਪਏ, ਤਾਂ ਅਸੀਂ ਉਦੋਂ ਵੀ ਨਾਅਰਾ ਲਾਉਂਦੇ ਸੀ ਬਾਦਲ ਕੈਪਟਨ ਦੋਸਤੀ ਮੁਰਦਾਬਾਦ, ਅੱਜ ਵੀ ਇਸ ਗੱਲ ਨੂੰ ਕਹਿੰਦੇ ਆ, ਹੁਣ 1.5-2 ਸਾਲਾਂ ਦਾ ਸਮਾਂ ਰਹਿ ਗਿਆ, ਜੇ ਤਾਂ ਇਸ ਦਾਗ ਨੂੰ ਲਾ ਲਿਆ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਕਿ ਦੋਸ਼ੀ ਫੜ ਕੇ ਕਟਹਿਰੇ 'ਚ ਖੜੇ ਕਰ ਦਿੱਤੇ ਸਲਾਖਾਂ ਪਿੱਛੇ, ਨਹੀਂ ਤਾਂ ਫਿਰ ਇਸ ਗੱਲ ਤੇ ਲੋਕਾਂ ਨੇ ਜੋ ਲੋਕਾਂ ਦੀ ਗੱਲ ਹੈ ਕਹਿੰਦੇ ਹੁੰਦੇ ਆਵਾਜ਼ੇ ਖਲਕ ਨਗਾੜਾ ਏ ਖੁਦਾ, ਫਿਰ ਇਹਦੇ ਤੇ ਮੋਹਰ ਲੱਗ ਜਾਊਗੀ ਕਿ ਵਾਕਿਆ ਹੀ ਕੈਪਟਨ ਸਰਕਾਰ ਜਿਹੜੀ ਆ ਉਹ ਬਾਦਲ ਨਾਲ ਰਲੀ ਹੋਈ ਆ, ਕੈਪਟਨ ਰਲਿਆ ਹੋਇਆ ਬਾਦਲ ਦੇ ਨਾਲ, ਉਹ ਨਹੀਂ ਕਾਰਵਾਈ ਕਰਨੀ ਚਾਹੁੰਦਾ। ਸਰਕਾਰ ਬਣਾਉਣ ਤੋਂ ਪਹਿਲਾਂ ਤਾਂ ਕੈਪਟਨ ਅਮਰਿੰਦਰ ਸਿੰਘ ਬਰਗਾੜੀ ਉਸ ਧਰਨੇ ਦੇ ਵਿੱਚ ਆ ਕੇ ਜਿਹੜਾ ਬੇਅਦਬੀ ਤੋਂ ਬੇਅਦਬੀ ਵੇਲੇ ਲੱਗਿਆ 2015 ਦੇ ਵਿੱਚ, ਤੇ ਉੱਥੇ ਕਹਿੰਦਾ ਸੀ ਕਿ ਮੈਨੂੰ ਪਤਾ ਕਿ ਦੋਸ਼ੀ ਕੌਣ ਨੇ ਤੇ ਮੈਂ ਸਰਕਾਰ ਮੇਰੀ ਬਣਾਓ, ਮੈਂ ਬਣਦਿਆਂ ਸਾਰੀ ਦੋਸ਼ੀ ਕਟਹਿਰੇ 'ਚ ਖੜਾ ਕਰ ਦਿਆਂਗਾ। ਤਾਂ ਮੀਡੀਆ ਨੇ ਪੁੱਛਿਆ ਕਿ ਤੁਹਾਨੂੰ ਕਿਵੇਂ ਪਤਾ ਦੋਸ਼ੀ ਕੌਣ ਆ, ਤੇ ਕੈਪਟਨ ਅਮਰਿੰਦਰ ਸਿੰਘ ਦਾ ਜਵਾਬ ਸੀ ਕਿ ਬੇਅਦਬੀ ਦੀਆਂ ਪੈੜਾਂ ਬਾਦਲਾਂ ਦੇ ਘਰ ਨੂੰ ਜਾਂਦੀਆਂ ਨੇ, ਇਸ ਕਰਕੇ ਮੈਂ ਸਰਕਾਰ ਬਣਦਿਆਂ ਸਾਰੀ ਫੜ ਕੇ ਉਹਨਾਂ ਦੋਸ਼ੀਆਂ ਨੂੰ ਅੰਦਰ ਕਰ ਦਿਆਂਗਾ, ਤੇ ਹੁਣ 3 ਸਾਲ ਤੋਂ ਵੱਧ ਸਮਾਂ ਹੋ ਗਿਆ, ਠੀਕ ਹੈ, ਹੁਣ ਇਹਨਾਂ ਦੀ ਜਿਹੜੀ ਆ ਉਹ ਰਲੀਆਂ ਚੋਗ ਰਹੀਆਂ ਨੇ, ਹੁਣ ਸਾਰੇ ਰਲ ਕੇ ਖੇਡ ਰਹੇ ਆ, ਚੋਰ ਕੁੱਤੀ ਰਲੇ ਹੋਏ ਆ, ਚੋਰ ਚੋਰ ਮਸੇਰ ਭਾਈ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਆ, ਜੋ ਪੰਜਾਬ ਦੀ ਜਨਤਾ ਨੇ ਸੰਸਾਰ ਦੀ ਜਨਤਾ ਕਹਿ ਰਹੀ ਆ ਉਹ ਬਿਲਕੁਲ ਸੱਚ ਲੱਗ ਰਿਹਾ। ਦਦੂਆ ਸਾਹਿਬ, ਇੱਕ ਸੰਖੇਪ ਵਿੱਚ ਜਵਾਬ ਦੇ ਦਿਓ, ਤੁਹਾਨੂੰ ਲੱਗਦਾ ਕਿ ਬਾਦਲ ਪਰਿਵਾਰ ਨੇ ਇਹ ਬੇਅਦਬੀ ਕਰਵਾਈ ਹੋਊਗੀ? ਦੇਖੋ, ਬਾਦਲ ਪਰਿਵਾਰ ਨੇ ਬੇਅਦਬੀ ਦੇ ਦੋਸ਼ੀਆਂ ਨੂੰ ਬਚਾਇਆ, ਜਿਨ੍ਹਾਂ ਨੇ ਬੇਅਦਬੀ ਕੀਤੀ ਹੈ ਉਹਨਾਂ ਨੂੰ ਬਚਾਇਆ, ਤੇ ਉਹਨਾਂ ਨੂੰ ਸ਼ਹਿ ਦਿੱਤੀ ਹੈ ਕਿ ਉਹਨਾਂ ਦਾ ਏਡਾ ਹੌਸਲਾ ਵਧਿਆ ਜਦੋਂ ਉਹਨਾਂ ਨੂੰ ਮਾਫ਼ੀਨਾਮਾ ਜਾਰੀ ਕੀਤਾ ਔਰ ਉਹਨਾਂ ਦੀ ਜਿਹੜੀ ਪੁਸਤ ਪੜਾਈ ਕੀਤੀ, ਉਹਨਾਂ ਨੂੰ ਗਾਰਦਾਂ ਦਿੱਤੀਆਂ, ਜਿਵੇਂ ਮਹਿੰਦਰਪਾਲ ਬਿੱਟੂ ਮੰਤਰੀਆਂ ਵਾਂਗੂ ਰਹਿੰਦਾ ਸੀਗਾ, ਮੰਤਰੀਆਂ ਵਾਂਗੂ ਹੁਕਮ ਚੱਲਦਾ ਸੀ, ਉਸਦਾ ਇੱਕ ਬੇਕਰੀ ਦਾ ਮਾਲਕ ਹੋਵੇ, ਪਰ ਡੇਰੇ ਕਰਕੇ ਕਿ ਉਹ ਡੇਰੇ ਦੀ ਵੋਟ ਜਿਹੜੀ ਸੀ ਉਹ ਬਾਦਲਾਂ ਵੱਲ ਭੁਗਤਾਉਂਦਾ ਸੀ, ਇਸ ਕਰਕੇ ਉੱਥੇ ਮੰਤਰੀ ਨਾਲੋਂ ਵੱਧ ਉਹਦਾ ਹੁਕਮ ਚੱਲਦਾ ਸੀ, ਇਸ ਕਰਕੇ ਜਿਹੜੀ ਉਹਨਾਂ ਦੀ ਉਹਨਾਂ ਨੂੰ ਸ਼ਹਿ ਦਿੱਤੀ ਆ, ਪੁਸ਼ਤ ਪੜਾਈ ਕੀਤੀ ਆ, ਉਹਦੇ ਲਈ ਸਿੱਧੇ ਤੌਰ ਤੇ ਬਾਦਲ ਪਰਿਵਾਰ ਦੋਸ਼ੀ ਹੈ। ਸ਼ਸ਼ੀ ਕਾਂਤ ਜੀ, ਸਰ ਕੁੰਵਰ ਵਿਜੇ ਪ੍ਰਤਾਪ ਦਾ ਜ਼ਿਕਰ ਨਹੀਂ ਹੋ ਰਿਹਾ ਅੱਜ ਕੱਲ੍ਹ, ਕੀ ਗੱਲ ਹੋ ਗਈ? ਮੈਨੂੰ ਪਤਾ ਨਹੀਂ, ਮੈਂ ਖੁਦ ਹੀ ਕਾਫੀ ਦਿਨ ਤੋਂ ਬਾਹਰ ਰਿਹਾ ਹੈਗਾ, ਕੁੰਵਰ ਵਿਜੇ ਪ੍ਰਤਾਪ ਦਾ ਕੀ ਹੋਇਆ ਮੈਨੂੰ ਤਾਂ ਫਰੈਂਕਲੀ ਇਹ ਵੀ ਨਹੀਂ ਪਤਾ ਹੈ ਕਿ ਕਿਹੜੀ ਪੋਸਟ ਤੇ ਹੈਗੇ ਨੇ ਅੱਜ ਕੱਲ੍ਹ। ਹੀ ਇਜ਼ ਅ ਵੈਰੀ ਗੁੱਡ ਆਫਿਸਰ, ਉਹਨਾਂ ਨੂੰ ਹੋਣਾ ਚਾਹੀਦਾ ਸੀ, ਇਹ ਜਿਹੜੀ ਗੱਲ ਹੋਈ ਹੈਗੀ ਹੈ, ਜਿਹੜਾ ਇਨਵੈਸਟੀਗੇਸ਼ਨ ਚੱਲ ਰਿਹਾ ਉਹਦੇ 'ਚ ਉਹਨਾਂ ਨੂੰ ਮੂਹਰੇ ਹੋਣਾ ਚਾਹੀਦਾ ਸੀ ਬਿਲਕੁਲ, ਪਰ ਐਗਜੈਕਟ ਰੀਜ਼ਨ ਕੀ ਹੈਗਾ, ਕਿਉਂਕਿ ਮੈਂ ਇੱਥੇ ਕੁਛ ਸਮਾਂ ਨਹੀਂ ਸੀ, ਇਸ ਕਰਕੇ ਮੈਂ ਕਹਿ ਨਹੀਂ ਸਕਦਾ ਕਿੱਥੇ ਹੈਗੇ ਨੇ, ਕੀ ਹੈਗਾ ਉਹਨਾਂ ਦਾ। ਸ਼ਸ਼ੀ ਕਾਂਤ ਜੀ, ਤੁਹਾਨੂੰ ਲੱਗਦਾ ਕਿ ਜਾਂਚ ਸਹੀ ਰਸਤੇ ਤੇ ਜਾ ਰਹੀ ਹੈ? ਦੇਖੋ, ਜਾਂਚ ਜਦੋਂ ਜੇਕਰ ਸਹੀ ਰਸਤੇ ਤੇ ਜਾਏ ਤੇ ਸਿੱਧੀ ਗੱਲ ਹੈਗੀ ਹੈ, ਚਾਹੇ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਹੈਗਾ, ਦਾਦੂਵਾਲ ਜੀ ਨੇ ਕਿਹਾ ਹੈਗਾ ਕਿ ਕੋਰੋਨਾ ਦਾ ਉਹਨਾਂ ਨੇ ਬਹਾਨਾ ਗੱਲ ਕੀਤੀ ਆ, ਜੋ ਵੀ ਹੈਗਾ ਜੇਲ੍ਹਾਂ ਦੇ ਵਿੱਚ, ਜੇ ਗੱਲ ਕੀ ਸਹੀ ਰਸਤੇ ਤੇ ਜਾਏ ਤੇ ਅੱਜ ਦੀ ਗੱਲ ਨਹੀਂ ਹੈਗੀ, ਕਾਫੀ ਵਰੇ ਪਹਿਲੇ ਇਸ ਗੱਲ ਦਾ ਸਾਫ਼ ਇਨਸਾਫ਼ ਹੋ ਜਾਣਾ ਸੀ, ਜਿਹੜਾ ਦੁੱਧ ਦਾ ਦੁੱਧ ਹੈ ਪਾਣੀ ਦਾ ਪਾਣੀ ਹੋ ਜਾਣਾ ਚਾਹੀਦਾ ਸੀ। ਗੱਲ ਕੀ ਹੈਗੀ ਹੈ,
राम रहीम नूं, सर राम रहीम नूं प्रोडक्शन प्रोडक्शन वारंट ते लियांदा जा सकदा है पंजाब, राम रहीम नूं वीडियो कॉन्फ्रेंसिंग जरिए इस मामले विच पेशी लई पुगताया जा सकदा है, जां सिर्फ एक कोरी सियासत है एंड मूवमेंट ते जाके 2022 दीआं चोणां होणगीआं उदों राम रहीम दा बलात्कारी राम रहीम दा मुद्दा लोकां अगे रखिआ जाऊगा, वोटां लै लईआं जाणगीआं, फिर कहणगे कानूनी कारवाइयां सी असीं कुछ नहीं कर सके। शशि कांत जी कुंवर विजय प्रताप हरी जो सनवारिया जेल च जाते हैं राम रहीम दे लई, उन्हां दा स्टैप सही सीगा? उन्हों का स्टैप बिल्कुल सही सी, पर अगेन उस बाद हुई कि उन्होंने परमिशन नहीं दी गई, अगेन वो जोड़ा है सियासी जी हरकत है विखादी है ने, इंटरोगेशन गलबात जेलों के भी हो सकती हैगी, इसे लिए कुंवर विजय प्रताप उ गया से गलबात करने, ये गल दूजी हैगी उन्होंने लास्ट मिनट तो उत्तर जाके परमिशन नहीं मिली। चलो एक होर छोटा सर वक्फा लूंगा, वक्फे तो वापस आ रहा सर, दादूवाल जी आ रहे हैं, दादूवाल साहब आ रहे हैं, थोड़े को ब्रेक तो बाद आ रहे हैं सर, थोड़ा पॉइंट लूंगा सर, ब्रेक तो बाद वापस आ रहे हैं। बेअदबी दा इंसाफ बाकी है, कदों तक बाकी रहेगा, की करती है खाधी तो खाकी, एक कहो तक खाधी तो खाकी लोगों को उलझाते रहेंगे, सवाल यही है। ब्रेक तो वापस आ रहे हैं, सवाल असं ये पूछ रहे हैं कि बरगाड़ी बेअदबी के मसले से 2022 की भी सियासी स्क्रिप्ट लिखी जाएगी, ये सवाल असं लगातार इस करके पूछ रहे हैं क्योंकि हुण सिख जथेबंदियां दोबारा तो सरगर्म होंदियां नज़र आ रही हैं, सियासत है उससे भगती जा रही है, सियासत कई मुद्दों लैके भगती पी है। दादूवाल साहब तुसीं प्रोडक्शन वारंट ते मिला दा गल करना चाह रहे सी। हाँ मैं के पी सिंह जी ये गल कहनी चाहना कि देखो साढ़े जिथे सिख नौजवानों की गल होंदी है जर्मन तो मलेशिया तो थाईलैंड तो उन्होंने गिरफ्तार करके पंजाब च लिया के पुछगिछ की जाती है, जेल दी सलाखां पिछे डक दिता जाता। जे भारत का कानून सारयां लई बराबर है, मैं जे शब्द कह रहा कि जे सारयां लई बराबर है तो फिर डेरा सरसा मुखी कोई उन्हां तो बाहर तो नहीं है, वह भी भारत का विशिंदा है, तो उन्हूं प्रोडक्शन वारंट ते क्यों नहीं लिया जा सकता? मैनों आ गुरु नानक लाइब्रेरी के मसले से ही बठिंडा तो गिरफ्तार कर लिया, मनप्रीत बादल ने वित्त मंत्री ने करवाया सी, ते मैनू कपूरथला जेल लै गए सीगे, 20 दिन कपूरथला जेल दे विच रखिया, ते मेरे जेड़े केस विच जमानत सी उह जमानत वाले केस भी मैनू प्रोडक्शन वारंट ते बठिंडा लाए सी, ते अगो जज ने आख्या भी भाई ये तां इस केस च जमानत ने जमानत ते आ, ते उहनां नूं उत्थे जेड़ा सीगा फिर नीवा झाकणा पिया सी पंजाब पुलिस नूं। मैं कहना चाहुंदा जे मेरे वर्गे बंदिआं नूं ये प्रोडक्शन वारंट ते लिया सकदे, साडे सिख नौजवानां नूं लिया सकदे आ, ते डेरा सिरसा मुखी कोई अवतार थोड़ी आ जां कोई वखरा थोड़ी आ, वह भी तो भारत का वासी, उन्होंने प्रोडक्शन वारंट से लैके आन पंजाब च लिया के किसी सीए स्टाफ च मुद्दा पा के उहदे पटा फेर उन्होंने पूछण भी दस बेअदबी क्यों करवाई आ, ते किहड़े किहड़े लोगों ने तेनों बचाया वा, की मनसूबे सी तेरे, मैनू मारन की उन्हें पूरी प्लानिंग बनाई, उन्हें सुपारी दी, उन्हें बंदे दते, ये तो वक्री गल है कि वह कामयाब नहीं हो सके, जिहड़ा कि चलान का हिस्सा जिहड़ा बरगाड़ी आ बेअदबी के दोषियों का चलान पेश होया, उहदे च पूरी ये जिहड़ी आ लिखी हुई है सारी गलबात, मैं खुद वो जिहड़ी आ चलान की कापी जिहड़ी पढ़ी आ कि महिंद्रपाल बिट्टू ने किस तरह डेरे वाले के इशारे से मैनू मारन का यतन किया, तो उन्होंने क्यों नहीं प्रोडक्शन वारंट से लिया के पुछना चाहिए भी दस तू सिख प्रचारकों सिखा मारन का यतन किया, तू गुरु ग्रंथ साहब की बेअदबी कराई आ, तेरे मनसूबे की सी, जिहड़ा तू सवांग रचिया सी, तेनू किने उस करिप्ट लिख के दिती सी, वह पोशाक कित्थों आई सी, ते वो जिहड़ा बेअदबी का सारा तू कार्ज किया वा, एडी मतलब भावनावां नूं भड़काया, एडा गलत काम किया, किहदे कहण ते किया, तेनूं अज तक बचाया किहने आ, ये सारी गलबात उहदे तों पुछणी चाहीदी है, ते डेरा मुखी कोई अवतार नहीं है कि उहनूं लिआंदा नहीं जा सकदा, ये तां हुण वेखणा कि कैप्टन सरकार दीआं लत्तां भार झलदीआं ने, पंजाब पुलिस जिहड़ी आ जिन्हां ने नामजद किया वा डेरा सरसा मुखी नूं बेअदबी कांड दे विच भी उहदे इशारे ते होई आ, सारा पंजाब कह रहा, सारी दुनिया कह रही सी उहने कराई आ, उहदे चेलियां ने पोस्टर लाए बकायदा नारे लिख के, ते हुण उहनूं क्यों नहीं लियाउणा, इह तां कैप्टन अमरिंदर सिंह दी नीयत दे उत्ते जिहड़ा हैगा डिपेंड करदा, उहदी ताकत ते कि उहदीआं लत्तां भार झलदीआं, ते उह लै के आवे, हुण इह साडी मंग आ कि उहनूं लियाउणा चाहीदा ते पुछगिछ होणी चाहीदी। ठीक है, तुहाडी बड़ी पुरानी डिमांड है। दादूवाल साहब मेरा एक सवाल होर सीगा, तुसीं कह रहे हो कि लगातार तुसीं मोर्चा खोलिया राम रहीम दे खिलाफ, सवाल सारे तुहाडे पंथ प्रचारकां ते भी आ रहा है कि तुसी मोर्चा खोलिया, माझी हरां ने मोर्चा खोलिया,
ਜਾਂ ਕਿੰਨੇ ਮੋਰਚਾ ਖੋਲਿਆ ਸਰ? ਇਹ ਚੀਜ਼ ਕਲੀਅਰ ਹੀ ਨਹੀਂ ਹੋ ਰਹੀਗੀ। ਅਸਲ ਵਿੱਚ ਨਿਸ਼ਾਨੇ ਤੇ ਕੌਣ ਸੀ? ਤੁਸੀਂ ਕਹਿ ਰਹੇ ਹੋ ਮੈਂ ਨਿਸ਼ਾਨੇ ਤੇ ਸੀ, ਕੋਈ ਹੋਰ ਪ੍ਰਚਾਰਕ ਕਹਿ ਰਿਹਾ ਉਹ ਮੈਂ ਨਿਸ਼ਾਨੇ ਤੇ ਸੀ, ਅਸਲ ਵਿੱਚ ਹੈ ਕੀ ਨਿਸ਼ਾਨਾ ਕੀ ਸੀਗਾ ਰਾਮ ਜੀ ਦਾ? ਕੇਪੀ ਸਿੰਘ ਜੀ, ਮੈਨੂੰ ਕਹਿਣ ਦੀ ਲੋੜ ਨਹੀਂ ਆ। ਕਈ ਬੰਦੇ ਸਿਰਫ ਹਵਾਈ ਫਾਇਰ ਕਰਦੇ ਆ, ਕੇਵਲ ਧੜੇ ਨੂੰ ਮਜ਼ਬੂਤ ਕਰਨ ਲਈ ਕਰਦੇ ਆ। ਮੇਰੇ ਮਾਰਨ ਦੀ ਪਲਾਨਿੰਗ ਜਿਹੜੀ ਆ, ਜਸਟਿਸ ਰਣਜੀਤ ਸਿੰਘ ਟੀਵੀ ਇੰਟਰਵਿਊ ਚ ਕਹਿ ਚੁੱਕੇ ਆ, ਆਪਣੀ ਜਾਂਚ ਰਿਪੋਰਟ ਚ ਕਹਿ ਚੁੱਕੇ ਆ, SIT ਜਿਹੜੀ ਆ ਰਣਬੀਰ ਸਿੰਘ ਖਟੜਾ ਆਪਣੀ ਜਾਂਚ ਰਿਪੋਰਟ ਚ ਕਹਿ ਚੁੱਕਾ, ਜਿਹੜਾ ਹੁਣ ਚਲਾਨ ਪੇਸ਼ ਹੋਇਆ। ਮੈਂ ਤੁਹਾਨੂੰ ਆਪਣਾ ਵਟਸਐਪ ਨੰਬਰ ਦੇ ਦਿਓ, ਮੈਂ ਸੈਂਡ ਕਰ ਦਿਆਂਗਾ ਉਹ ਚਲਾਨ ਦੀ ਕਾਪੀ, ਤੇ ਉਹਦੇ ਚ ਦੇਖਿਓ ਕਿ ਕਿਸ ਤਰ੍ਹਾਂ ਪੂਰੀ ਜਿਹੜਾ ਹੈਗਾ ਉਹਦੇ ਚ ਕਹਾਣੀ ਲਿਖੀ ਆ ਕਿ ਕਿਸ ਤਰ੍ਹਾਂ ਮਹਿੰਦਰਪਾਲ ਬਿੱਟੂ ਨੇ ਮੈਨੂੰ ਮਾਰਨ ਦਾ ਜਿਹੜਾ ਸੀਗਾ ਉਹ ਪਲਾਨ ਬਣਾਇਆ ਸੀਗਾ। ਕੋਈ ਐਵੇਂ ਹੁਣ ਚੀਚੀ ਖੂਨ ਨੂੰ ਚੀਚੀ ਉਂਗਲ ਨੂੰ ਖੂਨ ਲਾ ਕੇ ਸ਼ਹੀਦ ਘਾਈ ਜਾਵੇ ਤਾਂ ਵੱਖਰੀ ਗੱਲ ਆ। ਸੰਨ 97 ਚ ਇਹਦੇ ਖਿਲਾਫ਼ ਪ੍ਰਚਾਰ ਸ਼ੁਰੂ ਕੀਤਾ, ਤੇ ਇਹਨੇ ਕਈ ਵਾਰ ਮਾਰਨ ਦਾ ਯਤਨ ਕੀਤਾ, ਤੇ ਹੁਣ ਵੀ ਉਹਦੇ ਜਿਹੜੇ ਪੈਰੋਕਾਰ ਉਹ ਧਮਕੀਆਂ ਦੇ ਰਹੇ ਆ। ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਸਨਮਾਨ ਕਰਦਾ, ਕਥਾ ਕੀਰਤਨ ਕਰਨਾ, ਸਿੱਖੀ ਦਾ ਪ੍ਰਚਾਰ ਕਰਨਾ ਸਭ ਦਾ ਹੱਕ ਆ, ਪਰ ਜਿਹੜੀ ਸੱਚਾਈ ਆ ਉਹਦੇ ਤੋਂ ਜਿਹੜਾ ਮੂੰਹ ਆ ਉਹ ਪਾਸੇ ਨਹੀਂ ਪਰਤਿਆ ਜਾ ਸਕਦਾ। ਇਹ ਤਾਂ ਸਾਰੀ ਦੁਨੀਆ ਜਾਣਦੀ ਆ ਕਿ ਜਦੋਂ ਸਰਸੇ ਵਾਲੇ ਨੂੰ ਕੋਈ ਜਾਣਦਾ ਵੀ ਨਹੀਂ ਸੀਗਾ, ਇੱਧਰ ਆ ਜਿਹੜੇ ਹੁਣ ਬੋਲਦੇ ਤਾਂ 2007 ਤੋਂ ਬਾਅਦ ਬੋਲਣ ਲੱਗੇ ਜਦੋਂ ਉਹਨੇ ਸਵਾਂਗ ਰਚਿਆ, ਪਰ ਮੈਂ ਤਾਂ 1997 ਤੋਂ ਉਹਦੇ ਖਿਲਾਫ਼ ਜਿਹੜਾ ਮੋਰਚਾ ਵਿੱਢਿਆ ਸੀ, ਤੇ 1998 ਚ ਮੇਰੀ ਪਹਿਲੀ ਗ੍ਰਿਫ਼ਤਾਰੀ ਹੋਈ ਸੀ ਡੇਰੇ ਸਰਸੇ ਦੇ ਖਿਲਾਫ਼। ਸੋ ਇਸ ਕਰਕੇ ਮੈਨੂੰ ਕਹਿਣ ਦੀ ਲੋੜ ਨਹੀਂ ਇਸ ਬਾਰੇ, ਤਾਂ ਜਿਹੜੇ ਸਰਕਾਰੀ ਕਾਗਜ਼ ਨੇ, ਜਾਂਚ ਰਿਪੋਰਟਾਂ ਨੇ, ਜਸਟਿਸ ਰਣਜੀਤ ਸਿੰਘ ਜਾਂਚ ਕਮਿਸ਼ਨ ਦੀ ਰਿਪੋਰਟ ਆ, ਤੇ DIG ਖਟੜਾ ਸਿੱਟ ਦੀ ਰਿਪੋਰਟ ਆ, ਚਲਾਨ ਪੇਸ਼ ਹੋਇਆ, ਇਹ ਉਹਦੇ ਚ ਸਾਰਾ ਕੁਛ ਲਿਖਿਆ, ਉਹ ਤੁਸੀਂ ਪੜ੍ਹ ਲਓ ਕਿ ਸਿਰਫ ਇੱਕੋ ਇੱਕ ਬੰਦੇ ਨੂੰ ਮਾਰਨ ਦੀ ਪਲਾਨ ਸੀ, ਬਾਕੀਆਂ ਦਾ ਵੈਸੇ ਜੇਕਰ ਜ਼ਰੂਰ ਆ ਕਿ ਉਹਨਾਂ ਦੇ ਨਾਲ ਵੀ ਤਲਖੀ ਚੱਲਦੀ ਸੀ, ਪਰ ਜਿਹੜਾ ਮਾਰਨ ਦਾ ਪਲਾਨ ਆ ਉਹ ਸਿਰਫ ਮੈਨੂੰ ਸੀ, ਪਰ ਉਹ ਸਫਲ ਨਹੀਂ ਹੋ ਸਕੇ ਇਹਦੇ ਵਿੱਚ। ਠੀਕ ਹੈ ਦਾਦੂਵਾਲ ਸਾਹਿਬ, ਇੱਕ ਹੋਰ ਸੰਖੇਪ ਦਾ ਜਵਾਬ ਦੇ ਦਿਓ ਦਰਸ਼ਕਾਂ ਦੀ ਜਾਣਕਾਰੀ ਦੇ ਲਈ ਕਿ ਦਾਦੂਵਾਲ ਵਸਸ ਰਾਮ ਰਹੀਮ ਕੋਈ ਕੇਸ ਚੱਲਦਾ ਪਿਆ ਇਸ ਵਕਤ? ਦੇਖੋ, ਮੇਰੇ ਤੇ ਬਹੁਤ ਸਾਰੇ ਜਿਹੜੇ ਕੇਸ ਆ ਉਹ ਚੱਲੇ ਆ, ਤੇ ਹੁਣ ਮੈਂ ਕਾਫੀ ਅਦਾਲਤਾਂ ਦੇ ਵਿੱਚ ਕੇਸ ਜਿਹੜੇ ਆ ਉਹ ਭੁਗਤੇ ਆ, ਪਰ ਅਜੇ ਵੀ ਕਈ ਪੈਂਡਿੰਗ ਆ ਜਿਨ੍ਹਾਂ 'ਚ ਮੈਂ ਜ਼ਮਾਨਤ ਤੇ ਆ। ਤਕਰੀਬਨ ਸਿਰਸਾ, ਟੋਹਾਣਾ, ਮਾਨਸਾ, ਫਰੀਦਕੋਟ, ਬਠਿੰਡਾ, ਬਰਨਾਲਾ, ਗਿਣਤੀ ਨਹੀਂ ਆ ਪੰਜਾਬ ਦੀ ਸ਼ਾਇਦ ਹੀ ਕੋਈ ਜੇਲ੍ਹ ਹੋਊ ਜਿਹਦੇ 'ਚ ਡੇਰੇ ਸਰਸੇ ਕਰਕੇ ਮੈਨੂੰ ਗ੍ਰਿਫ਼ਤਾਰ ਨਾ ਕੀਤਾ ਗਿਆ ਹੋਵੇ ਤੇ ਜੇਲ੍ਹ 'ਚ ਨਾ ਰੱਖਿਆ ਹੋਵੇ। ਫਿਰੋਜ਼ਪੁਰ ਜੇਲ੍ਹ, ਫਰੀਦਕੋਟ ਜੇਲ੍ਹ, ਬਠਿੰਡਾ ਜੇਲ੍ਹ, ਕਪੂਰਥਲਾ ਜੇਲ੍ਹ, ਹੁਸ਼ਿਆਰਪੁਰ ਜੇਲ੍ਹ, ਇਸੇ ਤਰ੍ਹਾਂ ਹਿਸਾਰ ਦੀ ਜੇਲ੍ਹ, ਜਿਹੜੇ ਅੱਜ ਕੇਵਲ ਮੈਂ ਤਾਂ ਹੈਰਾਨ ਆ, ਸਰਦਾਰ HS ਫੂਲਕਾ ਸਾਹਿਬ ਜਿਹੜੇ ਸੀਨੀਅਰ ਵਕੀਲ ਆ ਉਹਨਾਂ ਨੇ ਝੂਠ ਬੋਲਿਆ ਇੱਕ ਦਿਨ ਆਪਣੀ ਲਾਈਵ ਜਿਹੜੀ ਆ ਇੰਟਰਵਿਊ ਉਹਨਾਂ ਨੇ ਜਿਹੜੀ ਸੀ ਉਹ ਦਿੱਤੀ ਸੀਗੀ, ਉਹਦੇ ਵਿੱਚ ਲਾਈਵ ਉਹ ਬੋਲੇ, ਆਪ ਵਾਇਰਲ ਕੀਤੀ ਵੀਡੀਓ, ਉਹਨਾਂ ਨੇ ਲੂਣ ਚਾਟਾ ਗੁੰਨਿਆ, ਆਟੇ 'ਚ ਲੂਣ ਨਹੀਂ, ਲੂਣ ਚਾਟਾ ਗੁੰਨਣ ਦਾ ਯਤਨ ਕੀਤਾ ਸਿਰਫ ਆਪਣੇ ਧੜੇ ਨੂੰ ਪ੍ਰਮੋਟ ਕਰਨ ਲਈ। ਮੈਨੂੰ ਦੱਸੇ ਜਿਹੜੇ ਬੰਦਿਆਂ ਦਾ ਤੁਸੀਂ ਨਾਂ ਲਿਆ, ਉਹਨਾਂ ਨੇ ਸਰਸੇ ਵਾਲੇ ਕਰਕੇ ਕਿਸੇ ਦਿਨ ਥਾਣਾ ਕੱਟਿਆ, ਕਿਸੇ ਨੇ ਇੱਕ ਦਿਨ ਵੀ? ਜੇਲ੍ਹ ਤਾਂ ਛੱਡੋ, ਮੁਕੱਦਮਾ ਤੇ ਛੱਡੋ, ਉਹਨਾਂ ਨੂੰ ਤੁਸੀਂ ਲੈ ਆਇਓ ਲਾਈਵ ਇੰਟਰਵਿਊ ਦੇ ਉੱਤੇ, ਉਹਨਾਂ ਨੂੰ ਪੁੱਛਿਓ ਵੀ ਸਰਸੇ ਵਾਲੇ ਕਰਕੇ ਕਿਸੇ ਥਾਣੇ 'ਚ ਰਹਿਣਾ ਪਿਆ, ਕਿਤੇ ਜੇਲ੍ਹ 'ਚ ਰਹਿਣਾ ਪਿਆ, ਕੋਈ ਮੁਕੱਦਮਾ ਹੈਗਾ ਤੁਹਾਡੇ ਤੇ? ਚਲੋ ਮੈਂ ਕੋਸ਼ਿਸ਼ ਕਰੂੰਗਾ, ਉਹਨਾਂ ਨੂੰ ਵੀ ਦਾਦੂਵਾਲ ਸਾਹਿਬ ਉਹਨਾਂ ਨੂੰ ਵੀ ਸਵਾਲ ਕਰਨ ਦੀ ਮੈਂ ਕੋਸ਼ਿਸ਼ ਕਰੂੰਗਾ, ਕਿ ਉਹ ਵੀ ਸਾਡੇ ਸਟੂਡੀਓ ਆ ਸਕਣ। ਸ਼ਸ਼ੀ ਕਾਂਤ ਜੀ, ਆਖਰੀ ਸਵਾਲ ਤੁਹਾਡੇ ਤੋਂ ਲੈਣਾ ਸਰ। ਸ਼ਸ਼ੀ ਕਾਂਤ ਜੀ, ਹੁਣ ਇਸ ਪੂਰੇ ਮਾਮਲੇ ਦੇ ਵਿੱਚ ਡੇਰਾ ਪ੍ਰੇਮੀਆਂ ਬਨਾਮ ਜਿਹੜਾ ਸਿੱਖ ਕੌਮ ਹੈ ਉਹ ਕੇਸ ਇਸ ਵਕਤ ਚੱਲ ਰਿਹਾ, ਲੋਕਾਂ ਦੀ ਕਚਹਿਰੀ 'ਚ ਵੀ ਇਹੀ ਕੇਸ ਪ੍ਰਫੁੱਲਿਤ ਕੀਤਾ ਜਾ ਰਿਹਾ। ਸ਼ਸ਼ੀ ਕਾਂਤ ਜੀ, ਮੈਂ ਸਿਰਫ ਇਹ ਜਾਣਨਾ ਚਾਹੁੰਦਾ ਕਿ ਇਹ ਐਕਸਾਈਜ਼ ਆ ਜਿਹੜੀ ਉਹ ਪੰਜਾਬ ਦੀ ਜਿਹੜੀ ਅਮਨ ਸ਼ਾਂਤੀ ਹੈ ਸਰ, ਉਹਨੂੰ ਲਾਂਬੂ ਤਾਂ ਨਹੀਂ ਲਾ ਸਕਦੀ? ਦੇਖੋ, ਪੁਲਿਸ ਤਾਂ ਗੱਲ ਹੈਗੀ ਹੈ, ਜਦੋਂ ਕੋਈ ਗੱਲ ਇਵੇਡ ਕਰਨੀ ਹੁੰਦੀ ਹੈ ਅਸੀਂ ਇਹ ਕਹਿੰਦੇ ਹੈਗੇ ਹਾਂ ਲਾਅ ਐਂਡ ਆਰਡਰ ਇਸ਼ੂ ਬਣ ਜਾਏਗਾ, ਲਾਅ ਐਂਡ ਆਰਡਰ ਪ੍ਰੋਬਲਮ ਬਣ ਜਾਏਗੀ, ਚਾਹੇ 751 ਹੋਏ ਚਾਹੇ ਕੁਛ ਵੀ, ਉੱਥੇ ਵੀ ਅਸੀਂ ਇਹੀ ਕਹਿੰਦੇ ਹੈਗੇ ਹਾਂ। ਇਹ ਇਸ਼ੂ ਕੋਈ ਲਾਅ ਐਂਡ ਆਰਡਰ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈਗੀ ਹੈ। ਜਨਤਾ ਚਾਹੁੰਦੀ ਹੈਗੀ ਹੈ ਕਿ ਜਿਹੜੀ ਸਹੀ ਗੱਲ ਹੈਗੀ ਹੈ, ਜਿਹੜਾ ਕਾਨੂੰਨੀ ਗੱਲ ਹੈਗੀ ਹੈ, ਇਹਨੂੰ ਤੁਸੀਂ ਇੱਕ ਪਾਸੇ ਤੇ ਲਾਓ, ਇੰਨਾ ਸਮਾਂ ਤੋਂ ਇਨਵੈਸਟੀਗੇਸ਼ਨ ਚੱਲਦਾ ਜਾ ਰਿਹਾ। ਸ਼ਸ਼ੀ ਕਾਂਤ ਜੀ, ਇਸ਼ੂ ਕੀ ਹੈ? ਵੋਟ ਬੈਂਕ ਦੀ ਪੋਲਿਟਿਕਸ ਹੈ? ਬੇਸਿਕਲੀ ਯੈਸ, ਇਟਸ ਆਲ ਵੋਟ ਬੈਂਕ ਪੋਲਿਟਿਕਸ, ਵਰਨਾ ਜਿਹੜੀ ਬੇਅਦਬੀ ਹੋਈ ਹੈਗੀ ਹੈ ਸਾਡੇ ਗੁਰੂ ਮਹਾਰਾਜ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ, ਉਹਦੇ 'ਚ ਜਿਹੜੇ ਬੰਦੇ ਹੈਗੇ ਨੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਸੀ ਬਹੁਤ ਪਹਿਲੇ, ਨਹੀਂ ਮਿਲੀ, ਘੱਟ ਤੋਂ ਘੱਟ ਹੁਣ ਤੇ ਮਿਲ ਜਾਏ। ਜੀ, ਲਾਅ ਐਂਡ ਆਰਡਰ ਦਾ ਇਸ਼ੂ ਫਿਰ ਉੱਠੂਗਾ ਜਦੋਂ ਰਾਮ ਰਹੀਮ ਦੇ ਪ੍ਰੋਡਕਸ਼ਨ ਵਾਰਡ ਦਾ ਜ਼ਿਕਰ ਹੋਊਗਾ ਕਿ ਅਸੀਂ ਉਹਨੂੰ ਨਹੀਂ ਲਿਆ ਸਕਦੇ, ਪੰਜਾਬ ਦੇ ਅਮਨ ਕਾਨੂੰਨ ਨੂੰ ਖਤਰਾ ਹੈ ਰਾਮ ਰਹੀਮ ਨੂੰ ਇੱਥੇ ਲਿਆਉਣਾ, ਸਰ ਉਦੋਂ ਵੀ ਇਸ਼ੂ ਉੱਠੂਗਾ, ਵੀਡੀਓ ਕਾਨਫਰੰਸਿੰਗ ਜ਼ਰੀਏ ਪੇਸ਼ੀ ਹੋਊਗੀ ਕਿ ਨਹੀਂ ਹੋ ਸਕਦੀ? 101% ਇਸ਼ੂ ਹੋਏਗਾ ਕਿ ਲਿਆਉਣ ਦੇ ਨਾਲ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਵਿਵਸਥਾ ਹੈ ਉਹਨੂੰ ਖਤਰਾ ਹੈਗਾ, ਗੱਲ ਕੁੰਮ ਕਮਾ ਕੇ ਫਿਰ ਜਿਹੜੀ ਵੀਡੀਓ ਕਾਨਫਰੰਸਿੰਗ ਹੈਗੀ ਉਹਦੇ ਉੱਤੇ ਹੀ ਆਏਗੀ। ਇਹ ਤਾਂ ਕਹਿ ਰਹੇ ਆ ਪਟਾ ਪਟਾ ਚਾੜਨਾ ਚਾਹੀਦਾ, ਦਾਦੂਵਾਲ ਸਾਹਿਬ ਕਹਿ ਰਹੇ ਆ
सीआई स्टाफ च लिया के भावना ही है, सिर्फ ये भावना ही है। देखो दादूवाल साहब जी कह रहे हैं कि उन्होंने विचार है, जो तुम मेरा विचार पूछो तो होर में विचार देना है। दादूवाल साहब सारी जेलों कटाए है, जेल रिफॉर्म के जेडे की किस तरह होनी चाहिए इन्हों तो ले लो, सारी तो जेल इन्होंने वेखी है कि जेल की व्यवस्था को किस तरह मजबूत किया जाए। सॉरी दादूवाल साहब, ठीक है लास्ट कमेंट दादूवाल साहब थोड़े तो चाहिए। दादूवाल साहब कोई आस की किरण, कोई आस की किरण बाकी हैगी है दादूवाल साहब? दर्शक है जो मैं सवाल ये जरूर दादूवाल साहब एक सवाल ले लो सर, कृपा करके लास्ट सवाल है सर। ये दर्शक सर मैं सवाल करते हैं, तुम कितनी बारी इस मुद्दे पर टीवी डिबेट करोगे, कोई हल निकलता दिखाई देता तुम्हें? सर ये सवाल का जवाब मैं भी देना पैना दादूवाल साहब। देखो टीवी ते तुसी डिबेट करनी तुहाडी मर्जी है, नहीं करनी तुहाडी मर्जी है, असी तां मंग कर रहे इस चीज की जो कर सकदे तां हुण सरकारां ने करना, पुलिस प्रशासन ने करना, असी प्रेशर बिल्ड कर रहे हैं कि सरकार की नीयत साफ होवे, सरकार दीआं लत्तां ते भार पवे, सरकार लत्तां ते भार चले ते उहनूं लिआवे। हुण अगे वाला डेरा थोड़ी रह गया, अगे वाले पैरोकार थोड़ी है, जिहड़ी पंचकूले सर्विस होई है उन्हां दी उदों बाद उह बहुत सारे छड के चले गए आ। ते इदां दी सर्विस जदों सरकारां चाहुण, बाबरी मस्जिद दा जदों फैसला दिता केंद्र सरकार ने, फोर्सां ला के पत्ता नहीं हिलण दिता, डेरा सरसा मुखी जिहड़ा कोई होऊगा कोई ओसामा बिन लादण थोड़ी आ, उह जां दाऊद इब्राहिम आ वी उहदे तों इन्ना इन्हां नूं डर लगदा, उहनूं लिआउण उह तां जड किस्म दा आदमी आ, बुझड़ जिहा आदमी आ। जा मेरे अर्गे दी ड्यूटी लाउण, मैं तां सनारिया जेल चों गल च रस्सा पा के घड़ीस के इत्थे लिया के पंजाब वालिआं नूं दे दूंगा, फिर रोकण जिन्हें मैनू रोकणा, मैं लिया के दे देना जिन्हां दीआं लत्तां भार नहीं झलदीआं। तां इहनां नूं इह काहदे लई सरकारां बणीआं, काहदे लई संविधान दीआं सौहां खाधीआं ने, कि इह गरीबां नूं कुट्टण वास्ते ही आ फोर्सां, उहनूं क्यों नहीं लिआउंदे? किहड़े लॉ एंड ऑर्डर दी गल करदे आ? ला एंड ऑर्डर नूं असीं लोक जिहड़े आ उह फॉलो करदे आ कि विदाउट वायलेंस। असीं 6.5 महीने लखां लोक बरगाड़ी दी धरती ते संगतां आईआं, किसी ने किसी कुत्ते दे डंडा मारिआ, असीं लोक आ जिहड़े ला एंड ऑर्डर नूं मन्नदे आ, ला एंड ऑर्डर रखणा चाहुंदे आ, पंजाब दे हालातां नूं शांत रखणा चाहुंदे आ। पर सरकार नूं चाहीदा कि जे इहो जे दुष्ट बंदे जिहड़े आ, जे उहनां नूं सज़ा नहीं देणी, पुछ गिछ नहीं करनी, फिर काहदा कानून आ तुहाडा? चोणा तक बेअदबी के मामले इंसाफ नहीं मिलिया कि दादूवाल हरी जहाँ सहमति प्रगटा जथेबंदियां, कि लोगों वोटां लई भी प्रेरित करनगियां कि तुसीं वोट किहड़े धड़े नूं पाउणियां होण दादूवाल साहब? देखो देखो जेड़ा भी सरसे वाले की मदद करता ना, तो उहदे लोक अपने आप ही खिलाफ पाउंदे आ। जदों कैप्टन अमरिंदर सिंह 2000 जिहड़ी शायद 11-12 सरकार बनी सी, उस वेले जदों जाके ते डेरे ते कहता सी बाबे ने आशीर्वाद देता ते हुण साडी सरकार पक्की आ, ते पता उदों ही लग्गिया जदों सारा सूपड़ा साफ हो गया। हुण बादल कहिंदे सी साडी सरकार बाबे ने वोटां पवा देणी आ, जिथे जिथे दिल्ली च जाके उदों कहा सीगा कि साडी सरकार जिहड़ी बन जाणी 20 लाख वोट तां सरसे वाले दी आ, ते बीजेपी दा सूपड़ा साफ हो गया सी। इसे तरह हरियाणे ते हालात देख लो, मिली जुली सरकार बनी आ, पंजाब च देख लो बादलां दा की असर आ। जे कैप्टन अमरिंदर सिंह भी वोटां दी झाक रखे, क्योंकि उन्होंने पहलां वोटां मंगीआं ने इन्हां कोलों, पर हुण उह वोटां वाटां वाली गल नहीं रही जिहड़ियां डेरे दीआं पहलां गल्लां सीगीआं ना, हुण सारी लंका जिहड़ी उजड़ गई आ। जिहड़ी लंका पाप दे उत्ते खड़ी कीती सी रावण दी लंका वांग, उह लंका डेरे सरसे वाले दी उजड़ गई आ। हुण तां उहदी कोई मुलाकात नहीं जांदा, 1.5 महीना ते उहदे घर दे उहदी मुलाकात नहीं गए जदों फड के सनारिया जेल विच दित्ता। हुण किहड़ियां वोटां दी गल आ? हुण राजनीतिक विंग इक पासे फिरदा, हनीप्रीत इक पासे फिरदी आ, जिहड़े वीरपाल वर्गियां ने उह इक पासे फिरदे, उहनां दी ते आपदी जंग लगी होई आ, किहने किहदे कहण ते वोटां पाउणियां। इस करके सरकार नूं भुलेखा नहीं रखणा चाहीदा, जिहड़ा इंसाफ आ उह करना चाहीदा, नहीं तो पंजाब दे लोकां ने ना बादलां नूं माफ कीता ना कैप्टन नूं माफ करनगे। चलो बहुत धन्नवाद दादूवाल साहब तुहाड़ा, सत श्री अकाल जी तुहाडा वी बहुत धन्नवाद, तुसीं बड़े इंपोर्टेंट पॉइंट साडे नाल सांझे कीते आ। इस पूरे मुद्दे ते सियासत हुण की कहेगी, क्योंकि असीं सियासतदारां नूं नहीं सद्यागा, सियासत दे अग्गे ये सारे सवाल रखे गए आ, बेअदबी दा इंसाफ बाकी आ, की कर रही है खादी दे खाकी, पोलिटिकल कनैक्शन किहड़े आ, डेरे दा कनैक्शन किहड़ा, कोर्ट विच जाके ये कनैक्शन साबित क्यों नहीं होंदे, सारे सवाल कीते आ। पर इन सवालों के विचाले 2022 का यह सियासी प्लान तैयार किया जा रहा है, राम रहीम बलात्कारी राम रहीम के नाते ये सारी सियासी प्लानिंग तैयार हो रही है, ये तुसी इस नूं ध्यान नाल देखना वाचना।
ते फिर आदियां वोटां दा फैसला करना। हालांकि तुसीं सोच रहे होंगे कि मैं बहुत पहला ही तुहानूं जागरूक करन दी कोशिश कर रहा, जे अज तुहानूं जागरूक ना किया फिर तुसीं किसे इन्हां दे झमेले विच ना फस जिओ। जे इंसाफ लैणा तां जदों ही वोटां मंगण आउणगे इन्हां नूं पुछिओ जरूर तुसीं कीता की। बहुत धन्यवाद।